بسم الله الرحمن الرحيم شروع اللہ کے نام سے جو بڑا مہربان نہایت رحم والا ہے. اللهم صل على محمد وعلى آل محمد كما صليت على إبراهيم وعلى آل إبراهيم إنك حميد مجيد اللهم بارك على محمد وعلى آل محمد كما باركت على إبراهيم وعلى آل إبراهيم إنك حميد مجيد أعوذ بالله السميع العليم من الشيطان الرجيم بسم الله الرحمن الرحيم وقضى ربك ألا تعبدوا إلا إياه وبالوالدين إحسانا إما يبلغن عندك الكبر أحدهما أو كلاهما فلا تقل لهما أف ولا تنهرهما وقل لهما قولا كريما واغفظ له جناح الذل من رحمتي وقل رب ارحمهما كما ربياني صغيرا. اے ماں مرے تے رشتے مکدے تے باپ مرے کر ویلا ماں مرے تے پیکے مکدے تے باپ مرے گھر ویلا تے شالا مرن نہ ویر کسے دے اجڑ جاندا جے ملا اوے باپ مرے کنڈ خالی ہندی اوے باپ مرے سر ننگا ہووے تے پائی مرن کنڈ خالی اوے ماں باپ مرے سر ننگا ہندا تے پائی مرن کنڈ خالی ماں باد محمد بخشا تے کون کرے رکھوالی
ते पाई पाइयां दे दर्द वंडावन पाई पाइयां दे दर्द वंडावन ते पाई पाइयां दिया बावां ओए बाप सिरां दे ताज मुहम्मद ते मावां ठंडियां चावां हर किस्म दी हमदो सना अल्लाह जल्ला जलालुहू दी ज़ात वास्ते जो पूरी कायनात दा खालिक और मालिक है बेशुमार अनगिन दरोदो सलाम सैयदुल अव्वलीन वल आखिरीन इमाम कायनात आमिना दिलाल अब्दुल्ला दे दुर्र यतीम सारी कायनात दे सरदार जनाब मुहम्मद रसूलुल्लाह सल्लल्लाहु अलैहि वसल्लम दी जाते ग्रामी ते दोस्तों और बुजुर्गों अल्लाह पाक दा कुरान 15 पारा सूरा बनी इसराइल दियां दो आयतां तुसा हवाब दे सामने पढ़ियां ने मालिक कोलो दुआए अल्लाह इना आयतां दे तहत जो कुछ बयान करां अल्लाह सही बयान करने की तौफीक अता फरमाए और अल्लाह रब्बुल आलमीन मेरे समेत सबना नू सुन सुना के अमल की तौफीक अता फरमाए। मोहतरम भाईओ अजीज बुजुर्गो दोस्तों मेरे जिम्मे जो अनवान हजरत मौलाना कारी सदी अहमद साहब इमामो खतीब मस्जिद हाजा जो उन्होंने लगाया इंशाल्लाह ओदे तहत अर्ज करांगा तुसी दुआ करनी है अल्लाह पाक मैनू तौफीक अता फरमाए और अल्लाह सही बयान करने की तौफीक देवे। मोहतरम भाइयों अल्लाह पाक ने ना इन आयतों के अंदर अपने दो फैसले रखे ने ते अज मैं मौलाना सदी अहमद साहब के हुक्म के मुताबिक इंशाल्लाह तुहाडे सामने ना ये दो फैसले रखने ने हो सकदा है ये अल्लाह के फैसले सुन के ते किसे दी किस्मत जाग पवे ते अल्लाह बेड़ा पार फरमा देवे। अल्लाह रब्बुल आलमीन ने ना इन्हां दो आयतां दे अंदर ऐसियां हस्तियां दा तज़किरा कीता है कि जिहड़ियां हस्तियां नूं घर दी रौनक ते ज़ीनत समझा जांदा है जिहड़ियां हस्तियां दियां दुआवां दे नाल अल्लाह बड़े बड़े तूफानां दे रुख मोड़ दिंदे ने जिस हस्ती नूं असी अपनी प्यार और मुहब्बत की बोली दे अंदर मां कहने बाप कहने दुआ करो ऐसियां हस्तियां जिहड़ियां मौजूद ने उन्हां दी कदर करन दी अल्लाह तौफीक अता फरमाए ते जिन्हां दे टुर गए ने अल्लाह उन्हां दे वास्ते ज्यादा तो ज्यादा दुआवां करन दी अल्लाह तौफीक अता फरमाए। तवज्जो ध्यान दे नाल सुनात फरमाना इंशाअल्लाह अल्लाह दे कुरान और प्यारे पैगंबर अलैहि सलातु सलाम दे फरमान दे मुताबिक इंशाअल्लाह ये बातां तुहाडे सामने अर्ज करनियां ने। अल्लाह रब्बुल आलमीन मैनू तुहानू सभना नू अमल समझ दी तौफीक अता फरमाए। भाईओ बुजुर्गो दोस्तों अल्लाह रब्बुल आलमीन ने ना इन्हां दो हस्तियां दा तज़किरा भी उस जगह ते कीता है जिथे अल्लाह पाक ने पहले अपनी इबादत दा हुक्म दिता है। पता चलिया कि अल्लाह रब्बुल आलमीन दी इबादत तो बाद अगर किसी का अदबो एहतराम करना है तो उन्हें वालदैन कौन ने उन्हें मां बाप की इज्जत अदबो एहतराम ये साढ़े ते लाजम मलजूम ने ते जिहड़ा बंदा ना मां बाप की इज्जत कदर नहीं करता इंज समझ लो कि उनकी दुनिया भी खराब है ते आखरत भी खराब है। ते अल्लाह रब्बुल आलमीन सानू उन्हां हस्तियां दी दुआ लैण दी अल्लाह तौफीक अता फरमाए ते फिर अल्लाह सानू दुनिया भी साडी बना दे ते आखरत भी बना दे। आओ जरा अल्लाह दा कुरान सुनो अल्लाह रब्बुल आलमीन फरमांदे ने वक़ज़ा रब्बुका अल्ला ताबुदू इल्ला इयाहू
وبالوالدين احسانا. ماشاءاللہ ماشاءاللہ. میں تا کہ موسم کل پرسوں دا ٹھنڈا ٹھنڈا بنے تے شاید ٹھنڈے ٹھنڈے ہون گے ہیں. تو ماشاءاللہ جاگ دے بیٹھے جے اللہ پاک ساڈا ایسے طرح بیٹھنا اپنی بارگاہ اندر قبول فرمائے. اور ایک خصوصی دعا کرو کہ اللہ ایسے طرح سانو جنت دے وچ وی کٹھے فرما دے. ہاں جی اوتھے بھی جناب اسی اللہ دے اگے نا اے درخواست پیش کریے, یا اللہ حاجی ظفر صاحب ایتھے کیمرہ لگا دین تے بندہ نہ چیز محمد شفیع آسی سانو نا اللہ تیرا قرآن پڑھ کے سنائے, تیرے پیغمبر دا فرمان پڑھ کے سنائے. ماشاءاللہ اللہ رب العالمین فرماندے نے وقضى ربك الا تعبدوا. اللہ پاک فرماندے نے عبادت میری کرنی ہے, اللہ دا فیصلہ عبادت اللہ دی کرنی ہے. عبادت کدی کرنی ہے؟ اللہ دی عبادت کرنی ہے. کیونکہ میرے رب نے فرمایا عبادت میری, عبادت میری اللہ رب العالمین دی عبادت پر کرنی ہے. نماز پڑھنی ہے تے اللہ دی رضا دی خاطر, زکات ادا کرنی ہے تے اللہ دی رضا دی خاطر, قربانیاں کرنیاں نے تے اللہ دی رضا دی خاطر, اور صدقہ خیرات کرنا ہے تے اللہ دی رضا دی خاطر, کوئی بھی دعا والا کم کرنا ہے تے اللہ دے کولو دعاواں کرنیاں نے. دعا بھی عبادت ہے تے دعاواں کدے کولو اللہ کولو کرنیاں نے. جڑا بندہ اللہ کولو دعا نہیں جے کردا اللہ دی عبادت دا انکار کردا جے, جڑا بندہ رب دے کولو دعاواں نہیں جے کردا رب دی عبادت دا انکار کردا, تسی کہنا جی اے کتھے لکھیا ہے؟ اللہ دا قرآن ہے نا. اللہ پاک فرماندے نے رب العالمین فرما رہے نے وقال ربکم ادعونی استجب لکم. اللہ پاک فرماندے نے تہاڈا رب خود کہہ رہا ہے مینو پکارو میں تہاڈیاں پکاراں سننا وا. ان الذین یستکبرون عن عبادتی سیدخلون جہنم داخری. اللہ پاک فرماتے ہیں جڑے لوگ میرے کو دعاواں نہیں کردے, میرے کو نہیں منگتے, میرا در چھڈ کے کسی ہور دے در تے جاندے نے, اللہ پاک فرماندے نے میری عبادت دا انکار کردے نے. تے جڑے لوگ میری عبادت دا انکار کردے نے میں انہاں نوں ذلیل کر کے جہنم اندر سٹ دیاں گا. اللہ اکبر کبیرہ. آؤ ذرا اللہ دے قرآن دا ایک ہور مقام سنو نا. اللہ رب العالمین فرماندے نے اوئے کملیو میں کو بڑی دور نہیں جے, میں تواڈے قریب ہاں, مینوں پکاریا کرو, نہ اپنا پیسہ بھی ضائع کیتا کرو, اپنے ایمان تے ڈاکا بھی نہ مروایا کرو, تے ایویں ایمان ضائع نہ کر دے پھرو, مال بھی ضائع کر دیو, ایمان بھی ضائع کر دیو, ٹائم بھی ضائع کر دیو, تکے بھی کھاندیو تے لبدا بھی کچھ نہیں. اللہ رب العالمین فرماندے نے محبوب سونیا جدوں میرے بندیاں نوں لوڑاں پہ جان, اسی اللہ دے نال ملاقات کرنی ہے, اللہ دے نال گلاں باتاں کرنیاں نے, اللہ نوں اپنیاں جناب مجبوریاں سنانیاں نے, اللہ دے سامنے اسی اپنیاں پریشانیاں رکھنیاں نے. جدوں میرے بندے سونیا تواڈے کولوں پوچھن کے اسی اللہ دے سامنے اپنے دکھ رکھنے نے. سونیا محبوب اینا دے سامنے میرا قرآن پڑھ کے سناؤنا. اللہ اکبر کبیرہ. اللہ پاک فرماندے نے وَإِذَا سَأَلَكَ عِبَادِي انی فانی قریب اجیب دعوت الداعی زادان فلیستجیبوا لی ولیؤمنوا بی لعلهم یرشدون. اللہ پاک فرماندے نے اے میرے محبوب پیغمبر جناب محمد,
محمد صلی اللہ علیہ وسلم سونیا محبوبہ جدو میرے بندے تو آڈے کلو پچھنا سی اللہ نو ملنا سونیا انہا نو دس دے انی قریب میں تے بالکل قریب آم یا اللہ کنا کو قریب ایم آ ساڈی مسجد دے دروازے جنا اللہ پاک فرماند نے نہیں نہیں یا اللہ ساڈے مسجد دے اندرلے گیٹ جنا یا اللہ پاک فرماند نے نہیں نہیں یا اللہ کو فٹ دو فٹ دے فاصلے تے ہوئے گا میرے رب دی طرفوں اعلان ہوندا ہے نہیں نہیں یا اللہ پھر تو کنا کو قریب ایم اللہ فرماند نے وا نحنو اقرب الیہ من حبل الورید تے بابا جی فرماندے نے اللہ پاک فرماندے نے او مینوں لبنا میں بیا بان اندر میں تے وسنا ہاں تیری جان اندر اوے پڑھ ویکھ تے مار تے آن اندر کہو لا الہ الا اللہ تے میرا رب کی فرماندا او مینوں ملن دا لگدا کرایا نہیں میں کوئی دور محل بنایا نہیں کیوں جی کسے دا کرایہ لگا حالانکہ تواڈے نالوں نہ سارے نالوں دور حاجی نور احمد صاحب تشریف لے کے آئے نے دوروں آئے نے تے انہاں کولوں پوچھیا تے جمعے تو بعد بھی تواڈا کنا کرایہ لگا اللہ جاندا میرے مصطفیٰ نے فرمایا کہ تسی نہ دوروں ٹور کے آیا کرو مسجد وچ نہ دوروں ٹور کے کی مطلب کہ جنہ زیادہ ٹور کے تسی مسجد وچ آؤ گے اللہ انیاں زیادیاں نیکیاں عطا فرمان گے اب ویکھو نا جی عبداللہ صاحب نال انہاں نے بھی جڑا نا آکھیا بھی اسی نیکیاں تو پیچھے کیوں رہیے ہاں جی تے ساڈے بھائی ابوبکر صدیق صاحب ماشاءاللہ کافی ساتھی ہاں جی او تشریف لے کے آئے نے اللہ پاک ساریاں دا آنا قبول فرمائے تے اب ویکھو میرا رب آوازاں دے رہیا اللہ پاک فرماندے نے مینوں ملن دا لگدا کرایا نہیں میں کوئی دور محل بنایا نہیں اوے بھوے چوکی دار بٹھایا نہیں پڑھو لا الہ الا اللہ تے میرا رب کی آندا ہے خالی ہاتھ آویں چولی بھر دیواں تینوں مال اولاد تے زر دیواں او تیری ہر مشکل حل کر دیواں پڑھو لا الہ الا اللہ آؤ ذرا میں دس رہاں اللہ پاک فرماندے نے عبادتاں میریاں کرنیاں نے نماز میرے واسطے زکات میرے واسطے صدقہ خرات میرے واسطے قربانی بھی میرے واسطے آؤ ذرا گل مکدی مکائیے نام میرے اللہ نے فرما دتا قل ان صلاتی و نسکی و محیای و مماتی للہ رب العالمین اللہ پاک فرماندے نے اے میرے محبوب پیغمبر جناب محمد صلی اللہ علیہ وسلم سونیا کہہ دیجئے فرما دیجئے میری نماز میری قربانی میری زندگی تے میری موت کدے واسطے للہ رب العالمین اللہ پاک فرماندے نے ہر ایک تہاڈا عمل میری رضا دی خاطر ہونا چاہیدا ہے اے میرے رب دا پہلا فیصلہ تے دوسرا فیصلہ میرے رب دا سن لو اللہ پاک فرماندے نے وبالوالدین احسان
अपने मापिया नाल सोना सलूक करना है, अपने मापिया नाल अच्छा सलूक करना है, अपने मापिया दे नाल मुहब्बत करनिया ने, अपने मापिया दे नाल प्यार करना है। अल्लाहु अकबर कबीराम। फिर अगली गल भी सुन लो नाम, अल्लाह पाक फरमांदे ने ये नहीं कि तुहाडे मापिया दे विचों एक बुढ़ा होवे या दोवें बुढ़ापे नूं पहुंचण ते फिर करनिया ने। मेरे रब ने फरमाया इम्मा यबलुगन्ना इंदा कल के बराम बुढ़ापे बुढ़ापे पहुंच जाते हैं, उन्हां दी अकल भी कमजोर बुढ़ापे की वजह करके अकल भी बुढ़ी हो जाती है। फिर वो जनाब मापे जेडे बुढ़े हो जाते हैं, बच्चों वर्गे हो जाते हैं, छोटिया छोटिया गल्लां ते जनाब जिद भी कर जाते हैं, जिवें छोटे बच्चे जिद कर जाते हैं। अल्लाह पाक फरमांदे ने उन्हां दीआं इन्हां छोटिया छोटिया जिदां ते तुसीं उन्हां नूं उफ तक भी नहीं कहना। फला तकुल्लाहुमा उफिन। अल्लाह पाक फरमांदे ने तुसीं उन्हां नूं उफ भी नहीं कहना, यह भी नहीं कहना ओए बाबा तू ये की करदा पिया, अम्मा तू ये की करदी पई है ना। अल्लाहु अकबर कबीरा। आओ जरा सुनो तवज्जो ध्यान दे नाल, मैं दसना ये चाहना वा जो बंदा नौजवान होवे ते नौजवान की शादी हो जाती है, फिर जनाब जो शादी हो जाती है फिर जनाब इको ही दिल के अंदर ख्वाहिश होंगी है, क्योंकि मालूमतां की ख्वाहिश उदो फिर नहीं रह जाती, फिर एक ही ख्वाहिश होंगी है। ओ केड़ी ख्वाहिश हुंदी है, ओ ख्वाहिश हुंदी है अल्लाह मैनू औलाद अता कर देवे, मैनू अल्लाह औलाद अता कर देवे। ते नौजवानों सुन लो, जदो अल्लाह औलाद अता करे ते अल्लाह ही कोलो मंगना है, और किसे कोलो मंगना नहीं मंगना, अल्लाह कोलो मंगना है। ओ वीरे ओ मेरे रब ने अपने कोलो मंगन दा हुक्म दिता ही नाम। आ वेख एक नबी है ते नबी नूं जदो जनाब औलाद दियां लोड़ां पईआं ने, औलाद दियां लोड़ां पईआं ते उन्हें जनाब किसे अपने तो वड्डे नबी नूं नहीं पुकारिया, बाबा जी आदम नूं नहीं पुकारिया, जनाबे ईसा अलैहि सलाम नूं नहीं पुकारिया, इदरीस नबी नूं नहीं पुकारिया, जनाबे नूह अलैहि सलाम नूं नहीं पुकारिया। औलादां दियां लोड़ां पईआं ते किदे कोलों मंगियां ने, किनू पुकारिया इनाम। आ सुन लै जरा अल्लाह दा कुरान, फरमाया रब हबली मिन सालिहीन। आ सुनिया जे तवज्जो दे नाल, ऐत छोटी जईए पर इहदे अंदर गल्लां बड़ियां वड्डियां ने। एक तां पैगंबर ने मंगिया अल्लाह कोलों ते दूसरा मंगिया या अल्लाह नेक औलाद अता करीम, नेक औलाद दी तमन्ना कीती है। साढ़े तरह नहीं, दो चार साल बच्चा ना ना हो फिर जनाब बीबियां बीबे कट्ठे हो या अल्लाह दे दे जे जा मर्जी दे दे, हैं इंज नहीं। नबी इस्लाम ने फरमाया जदो रब कोलो मंगो ते चंगी चीज मंगो, क्यों जी रब दे खजानिया च कोई कमी है? और रब दे खजानिया च कोई कमी नहीं। ते जदो रब कोलो मंगना है ते चंगा मुंह खोल के मंगना है, ते चंगा ही मंगना है। अल्लाहु अकबर कबीराम। आ वेख ले नबी है ते नबी भी बड़ा वड्डा है, किड्डा वड्डा नबी है, ओए एड्डा वड्डा नबी है। अल्लाह ने 18,000 नबियों दी लड़ी विचों ही पैदा कर दिते ने। 18,000 नबी आम बंदे नहीं, आम बंदियां दी ते फिर पता नहीं तादाद ही असीं नहीं शुमार कर सकदे। आओ जरा तवज्जो ध्यान दे नाल सुनो, ते रब दे सामने दुआ की पे करदे ने, रब हबली मिन सालिहीन, ऐ मेरे रब मैनू नेक औलाद अता फरमा। ते फिर वेख जदो रब नू पुकार गए, ओ रब नू पुकार गए ते फिर रब किवें सुनदा ही ना। मेरे रब ने फिर जनाब बशारत दिती, अल्लाह पाक फरमांदे ने फबशरनाहू बिगुलामिन हलीम।
اللہ اکبر کبیرام اللہ پاک فرمان دینے پھر اساں اپنے نبی نو ایک بردبار تحمل مزاج بڑے بڑے حوصلے والا بیٹا عطا کر دیتا اللہ اکبر کبیرام ویرو سنو توجہ دھیان دے نال ایک رب کولو منگ منگ کے لیا جدو جناب رب کولو منگ دے رہے تے دوسرا پھر اللہ نے آپ عطا کر دیتا ایک جناب حلم والا ہے ایک علم والا ہے دوسرے دی جدو بشارت ہوئی اللہ پاک فرمان دینے فَبَشَّرْنَاهُمْ بِغُلَامٍ عَلِيمٍ اللہ پاک فرمان دینے ایسا اپنے پیغمبر ابراہیم نوم ایک عالم بیٹے دی بشارت عطا کیتی عالم بیٹا کیڑا جناب اسحاق علیہ السلام تے حلم والے کون نے جناب اسماعیل علیہ السلام دیکھو نا جدو اللہ پاک نے دوویں بیٹے عطا کیتے جناب ابراہیم علیہ السلام رب دا شکریہ پہ ادا کر دینے تے کیویں شکریہ ادا کر دینے فرمایا الحمدللہ العظیم وحاب لی علی الکبر اسماعیل و اسحاق ان ربی لسمیع الدعاء فرمایا اللہ دا شکر ہے جنہیں میں نو بڑا پے ویج اسماعیل اسحاق جیسے بیٹے عطا فرمائے او میرا رب دعاواں سندا وی اے تے قبول کردا وی اے او ساڈیاں مردیاں نے اسی اوتھے نو راتے کٹ دے پھر گئے او تے ساڈی شیطان نے مت ماری ہے نا اللہ جاندا چنگیاں پلیاں بیبیاں ماواں بہناں او ملنگاں وچ نوں راتاں میاں کٹ دیاں دعا کرو اللہ صحیح ایمان نصیب فرمائے اور ایسی خرافات دے کلو بدعات دے کلو اور رب دے نالو شریک ٹھہران تو اللہ سانو محفوظ فرمائے تے بابا جی دعا کیویں کردے نے آندے نے منگی رب دے نبی دعا بہ کے پتر نیک کریں عطا مینوں رب حبلی من السالم ہین قیام اس گل دائے وڈا چا مینوں تے پتے کی آندے نے دیمی نیک ہووے با میں ایک ربا تو سمیع دعا مولا اوے بڑی عمرے منگنا وہ میٹھا میوا کر میرے تو پورے چا مولا او کیتی قبول دعا سچے آپ خدا دو ہی رے کر عطا چڑے اسماعیل اسحاق پیغمبر دوویں کرم کرم مولا نے بڑے کما چڑے اللہ اکبر کبیرام میرے پتہ ہی چلیا جدو رب کو لو منگنا ہے تے چنگائی منگنا ہے نام اللہ پاک نے پھر جدو جناب بیٹا دے چھڑیا آو ذرا سنو توجہ دھیان دے نال میرا دل جاندہ ہے اج میں توانو جناب اسماعیل دے تذکرہ سنام جدو جناب اسماعیل علیہ السلام اللہ نے عطا کر دیتے ہیں تے پھر جناب ابراہیم علیہ السلام تے تھوڑی جی ازمہش آگئی میرے رب نے فرمایا اے اسماعیل ابراہیم ذرا اینج کرو نام اپنے بیٹے نو اپنے بیٹے نو تے اپنی بیوی نو ایک جنگل وچ چھڑ گیا اللہ جی جنگل وچ گئی ہے اللہ پاک فرمان دے انگے نا میرا ابراہیم میں تیرے اس بیٹے دے ذریعے او جڑا بڑے حوصلے والا ہے بڑا بلند و بالا حوصلے والا بڑا بردبار تحمل مزاج ہے میں یہ دے ذریعے ایک جنگل نو آباد کرنا ہے نام اللہ اکبر کبیرہ اللہ دے قرآن نے فرمایا نا وَعِذِ ابْتَلَى إِبْرَاهِيمَ رَبُّهُ بِكَلِمَاتٍ فَآتَمَّهُنَّ قَالَ إِنِّي جَائِلُكَ لِلنَّاسِ إِمَامًا قَالَ وَمِن ذُرِّيَّاتِي قَالَ لَا يَنَالُ عَهْدِي الظَّالِمِينَ اللہ پاک فرمان دینے جدو سی ابراہیم نوم
ਜਦੋਂ ਇਬਰਾਹੀਮ ਨੂੰ ਕੁਛ ਬਾਤਾਂ ਤੋਂ ਅਜ਼ਮਾਇਆ, ਕੁਛ ਇਮਤਿਹਾਨਾਂ ਤੋਂ ਅਜ਼ਮਾਇਆ, ਇਬਰਾਹੀਮ ਇਮਤਿਹਾਨਾਂ ਵਿੱਚੋਂ ਪਾਸ ਹੋਏ। ਫਰਮਾਇਆ, ਮੇਰੇ ਖਲੀਲ, ਮੈਂ ਤੈਨੂੰ ਲੋਕਾਂ ਦਾ ਇਮਾਮ ਬਣਾਉਣ ਵਾਲਾ ਵਾਂ। ਅੱਲਾਹੁ ਅਕਬਰ ਕਬੀਰਾ। ਤੇ ਹਜ਼ਰਤ ਇਬਰਾਹੀਮ ਅਲੈਹਿਸ ਸਲਾਮ ਅਰਜ਼ ਕਰਦੇ ਨੇ, ਯਾ ਅੱਲਾ ਮੇਰੀ ਔਲਾਦ ਨੂੰ ਮੈਂ, ਫਰਮਾਇਆ, ਸਿਰਫ ਸਾਲੇਹੀ ਨੂੰ ਬਣਾਵਾਂਗਾ, ਜ਼ਾਲਮਾਂ ਨੂੰ ਨਹੀਂ, ਜ਼ਾਲਮਾਂ ਨੂੰ ਨਹੀਂ ਬਣਾਵਾਂਗਾ। ਅੱਲਾਹੁ ਅਕਬਰ ਕਬੀਰਾ। ਆਓ ਨਾ ਮੇਰੇ ਵੀਰ, ਜ਼ਰਾ ਸੁਣੋ ਤਵੱਜੋ ਧਿਆਨ ਦੇ ਨਾਲ। ਇਧਰੋਂ ਜਨਾਬ ਇਬਰਾਹੀਮ ਅਲੈਹਿਸ ਸਲਾਤੁ ਸਲਾਮ ਨੂੰ ਜਦੋਂ ਜਨਾਬ ਹੁਕਮ ਮਿਲਿਆ, ਹੁਕਮ ਮਿਲਿਆ, ਤੇ ਅੱਲਾ ਦੇ ਹੁਕਮ ਨਾਲ ਜਨਾਬ ਆਪਣੀ ਜਲਦੀ ਦੇ ਨਾਲ ਸਵਾਰੀ ਤਿਆਰ ਕੀਤੀ। ਸਵਾਰੀ ਕਿਹੜੀ ਹੈ ਨਾਮ? ਸਵਾਰੀ ਜਨਾਬ ਜ਼ਮੀਨ ਦੀ ਸਵਾਰੀ ਨਹੀਂ, ਬਲਕਿ ਜੰਨਤ ਦੀ ਸਵਾਰੀ ਹੈ। ਅੱਲਾ ਪਾਕ ਨੇ ਬੁਰਾਕ ਭੇਜ ਦਿੱਤਾ। ਜਨਾਬ ਇਬਰਾਹੀਮ ਅਲੈਹਿਸ ਸਲਾਮ ਬੁਰਾਕ ਤੇ ਬੈਠੇ ਨੇ, ਜਨਾਬ ਇਸਮਾਈਲ ਅਲੈਹਿਸ ਸਲਾਮ ਨੂੰ ਆਪਣੀ ਗੋਦੀ ਚ ਬਿਠਾ ਲਿਆ, ਹਾਜ਼ਰਾਂ ਨੂੰ ਪਿੱਛੇ ਬਿਠਾ ਲਿਆ ਨਾਮ, ਤੇ ਸਫ਼ਰ ਸ਼ੁਰੂ ਕਰ ਦਿੱਤਾ। ਸਫ਼ਰ ਕਰਦਿਆਂ ਕਰਦਿਆਂ ਕਿੱਥੇ ਜਾ ਪਹੁੰਚੇ ਨੇ? ਉਹ ਜਨਾਬ ਜਿਬਰੀਲ ਅਲੈਹਿਸ ਸਲਾਮ ਜਨਾਬ ਇਬਰਾਹੀਮ ਅਲੈਹਿਸ ਸਲਾਮ ਨੂੰ ਰਸਤਾ ਦੱਸੀ ਜਾਂਦੇ ਨੇ, ਮੱਕੇ ਪਹੁੰਚ ਜਾਂਦੇ ਨੇ। ਜਦੋਂ ਜਨਾਬ ਮੱਕੇ ਪਹੁੰਚੇ, ਇੱਕ ਜਨਾਬ ਬੜੇ ਦਰਖਤ ਦੇ ਥੱਲੇ ਅੰਮਾ ਜੀ ਹਾਜ਼ਰਾ ਤੇ ਜਨਾਬ ਇਸਮਾਈਲ ਅਲੈਹਿਸ ਸਲਾਮ ਨੂੰ ਬਿਠਾ ਦਿੱਤਾ। ਜੂ ਜਨਾਬ ਬਿਠਾਇਆ ਜਨਾਬ ਇਬਰਾਹੀਮ ਅਲੈਹਿਸ ਸਲਾਮ, ਐਂ ਜਨਾਬ ਪਿੱਛੇ ਨੂੰ ਜਾ ਰਹੇ ਨੇ ਨਾਮ, ਅੱਲਾਹੁ ਅਕਬਰ ਕਬੀਰਾ। ਜਦੋਂ ਜਨਾਬ ਪਿੱਛੇ ਜਾ ਰਹੇ ਨੇ, ਅੰਮਾ ਜੀ ਨੇ ਸਮਝਿਆ ਸ਼ਾਇਦ ਕਿ ਕੋਈ ਚੀਜ਼ ਭੁੱਲ ਗਏ ਨੇ, ਪਰ ਰੱਬ ਦੇ ਨਬੀ ਇਬਰਾਹੀਮ ਅਲੈਹਿਸ ਸਲਾਮ ਨੂੰ ਰੁਕਦੇ ਹੀ ਕੋਈ ਨਹੀਂ, ਸਫ਼ਰ ਜਾਰੀ ਹੈ ਨਾਮ। ਅੰਮਾ ਜੀ ਦੌੜ ਕੇ ਪਿੱਛੇ ਜਾਂਦੀਆਂ ਨੇ, ਆਪਦਾ ਕੁਰਤਾ ਪਕੜਿਆ ਤੇ ਅਰਜ਼ ਕਰਦੀਆਂ ਨੇ, ਵੇ ਇਬਰਾਹੀਮ ਅਲੈਹਿਸ ਸਲਾਮ, ਐ ਮੇਰੇ ਸਿਰ ਦੇ ਤਾਜ, ਸਾਨੂੰ ਇੱਥੇ ਜੰਗਲ ਬਿਆਬਾਨ ਦੇ ਅੰਦਰ ਹੈ, ਜਿੱਥੇ ਨਾ ਕੋਈ ਦੁਕਾਨ ਹੈ, ਨਾ ਕੋਈ ਮਕਾਨ ਹੈ, ਨਾ ਕੋਈ ਇੱਥੇ ਪਾਣੀ ਦਾ ਬੰਦੋਬਸਤ ਹੈ, ਕਿਤੇ ਹਵਾਲੇ ਕਰਕੇ ਸਾਨੂੰ ਇਸ ਜੰਗਲ ਬਿਆਬਾਨ ਅੰਦਰ ਛੱਡ ਕੇ ਜਾ ਰਿਹਾ ਹੈ। ਜਨਾਬ ਇਬਰਾਹੀਮ ਅਲੈਹਿਸ ਸਲਾਮ ਦੀਆਂ ਅੱਖਾਂ ਵਿੱਚੋਂ ਤਰੇ ਪੁੱਤਰੇ ਪਾਂਸੂ ਜਾਰੀ ਨੇ। ਉਹ ਵੀਰੇ 86 ਸਾਲ ਦੀ ਉਮਰ ਵਿੱਚ ਜਿਹਨੂੰ ਅੱਲਾ ਬੇਟਾ ਤਾਂ ਫਰਮਾਏ, ਕਿਹਦਾ ਦਿਲ ਕਰਦਾ ਜੰਗਲ ਬਿਆਬਾਨ ਦੇ ਅੰਦਰ ਛੱਡ ਕੇ ਜਾਏ ਨਾਮ। ਅੱਲਾਹੁ ਅਕਬਰ ਕਬੀਰਾ। ਇਹ ਜਨਾਬ ਅੰਮਾ ਜੀ ਪਿੱਛੇ ਦੌੜ ਕੇ ਅਰਜ਼ ਕਰਦੀਆਂ ਨੇ, ਰੱਬ ਦੇ ਖਲੀਲ, ਇਹ ਦੱਸ ਦਿਓ, ਇਹ ਤੁਸੀਂ ਆਪਣੀ ਮਰਜ਼ੀ ਨਾਲ ਛੱਡ ਕੇ ਜਾ ਰਹੇ ਹੋ ਜੇ ਅਰਸ਼ਾਂ ਵਾਲੇ ਦਾ ਹੁਕਮ ਹੈ? ਤੇ ਰੱਬ ਦੇ ਖਲੀਲ ਮੂੰਹੋਂ ਨਹੀਂ ਬੋਲੇ, ਐ ਜਨਾਬ ਅਰਸ਼ਾਂ ਵਾਲੇ ਵੱਲ ਇਸ਼ਾਰਾ ਕੀਤਾ। ਤੇ ਜਦੋਂ ਜਨਾਬ ਅਰਸ਼ਾਂ ਵਾਲੇ ਵੱਲ ਇਸ਼ਾਰਾ ਕੀਤਾ ਨਾ, ਤੇ ਅੰਮਾ ਜੀ ਕੀ ਕਹਿੰਦੀਆਂ ਨੇ, ਯਾ ਇਬਰਾਹੀਮ ਅਈਨਾ ਤਜ਼ਹਬੂ ਵਤਤਰਕੂਨਾ ਬਿਹਾਜ਼ਲ ਵਾਦੀ ਅੱਲਜ਼ੀ ਲੈਸਾ ਫੀਹੀ ਇਨਸੁਨ ਵਲਾ ਸ਼ਈਉਨ, ਇਸ ਖੁਸ਼ਕ ਜੰਗਲ ਦੇ ਵਿੱਚ ਛੱਡ ਕੇ ਕਿੱਥੇ ਜਾ ਰਹੇ ਹੋ? ਅੱਲਾਹੁ ਅਕਬਰ ਕਬੀਰਾ। ਜਿੱਥੇ ਨਾ ਕੋਈ ਇਨਸਾਨ ਹੈ, ਨਾ ਕੋਈ ਜਨਾਬ ਕਿਸੇ ਚੀਜ਼ ਦਾ ਬੰਦੋਬਸਤ ਹੈ, ਤੇ ਬਾਬਾ ਜੀ ਖਮੋਸ਼ ਖੜੇ ਨੇ, ਅੱਖਾਂ ਵਿੱਚੋਂ ਤਰੇ ਤਰੇ ਪਾਂਸੂ ਜਾਰੀ ਨੇ ਨਾਮ, ਤੇ ਬਾਬਾ ਜੀ ਸ਼ਮਸ਼ਾਨ ਰਹਿਮਤੁੱਲਾ ਅਲੈਹ ਦੀ ਰੂਹ ਤੜਪੀ, ਆਪ ਫਰਮਾਉਂਦੇ ਨੇ, ਦੋਵਾਂ ਨੂੰ ਨਾਲ ਲਿਆ ਰੱਬ ਦੇ ਖਲੀਲ ਨੇ, ਮੱਕੇ ਦੀਆਂ ਹੱਦਾਂ ਦੱਸੀਆਂ ਹਜ਼ਰਤ ਜਬਰੀਲ ਨੇ, ਉਹ ਆਨ ਬਿਠਾਇਆ ਉੱਥੇ ਅੱਲਾ ਕਫੀਲ ਨੇ, ਤੀਸਰਾ ਉੱਥੇ ਕੋਈ ਨਹੀਂ। ਉਹ ਇੱਕ ਪਾਣੀ ਦੀ ਮਸ਼ਕ ਥੋੜੇ ਸੱਤੂ ਲਿਆਏ ਸੀ, ਥੈਲਾ ਖਜੂਰਾਂ ਵਾਲਾ ਹਜ਼ਰਤ ਕੋਲ ਟਕਾਏ ਸੀ, ਘਰ ਨੂੰ ਤੁਰੇ ਹਜ਼ਰਤ ਪਿਛਾ ਸਦਾਏ ਸੀ, ਮਾਈ ਪੁਕਾਰੇ ਨਬੀ ਤਾਈ, ਉਹ ਕਿਤੇ ਹਵਾਲੇ ਕਰਕੇ ਤੁਰਿਆ ਏ ਪਿਆਰਿਆਂ, ਦਰਿੰਦਿਆਂ ਦੇ ਜੰਗਲ ਵਿੱਚ ਸਾਨੂੰ ਉਤਾਰਿਆਂ, ਕੋਈ ਹੋਈ ਗੁਸਤਾਖੀ ਦੱਸੋ ਰੱਬ ਦੇ ਪਿਆਰਿਆਂ, ਨਬ
ਨਬੀ ਮੁੜ ਕੇ ਪਿਛਾ ਡਿੱਠਾ ਨਾਇਮ ਅੱਲਾਹ ਅਕਬਰ ਕਬੀਰਾਮ ਅਵੀਰਿਆ ਗੌਰ ਕਰੀ ਨਾਮ ਹਾਜਰਾ ਦੌੜੀ ਪਿੱਛੇ ਰੋਂਦੀ ਬੇਚਾਰੀ ਹਜ਼ਰਤ ਕਸੂਰ ਦੱਸੋ ਮੈਂ ਸਦਕੇ ਮੈਂ ਵਾਰੀ ਮੇਰੇ ਤੇ ਹੋਈ ਕਿਹੜੀ ਗੱਲੋਂ ਕਹਾਰੀ ਨਬੀ ਦਿੱਤਾ ਜਵਾਬ ਉਹਦੇ ਤਾਈ ਹਜ਼ਰਤ ਫਰਮਾਇਆ ਸੁਣ ਹਾਜਰਾ ਪਿਆਰੀ ਇਵੇਂ ਫਰਮਾਇਆ ਮੈਨੂੰ ਜ਼ਾਤ ਗਫਾਰੀ ਜੰਗਲ ਦੇ ਵਿੱਚ ਛੱਡਾ ਮੈਂ ਤੈਨੂੰ ਆਕਾਰੀ ਮਾਂ ਪੁੱਤ ਰਵੋ ਇਨਾ ਜਾਈ ਤੇ ਅੰਮਾ ਜੀ ਕੀ ਆਉਂਦੀਆਂ ਨੇ ਜੇ ਹੁਕਮ ਇਵੇਂ ਤਾਂ ਖੌਫ ਨਾ ਕੋਈ ਰੱਬ ਹਵਾਲੇ ਜਾਓ ਸਾਡਾ ਵਾਰਸ ਹੈ ਓਈ ਅੱਲਾਹ ਹੈ ਕਾਫੀ ਮਾਈ ਆਖ ਕੇ ਰੋਈ ਉਹ ਕਰੇਗਾ ਜ਼ਾਇਆ ਸਾਨੂੰ ਨਾਈ ਅੱਲਾ ਜਾਣਦਾ ਜਿਨ੍ਹਾਂ ਦੇ ਭਰੋਸੇ ਮੇਰੇ ਰੱਬ ਤੇ ਹੋਣ ਉਹਨਾਂ ਨੂੰ ਦੁਨੀਆਂ ਦੀ ਤਾਕਤ ਪਰੇਸ਼ਾਨ ਕਰ ਸਕਦੀ ਨਹੀਂ ਜਨਾਬ ਇਬਰਾਹੀਮ ਅਲੈਹਿਸ ਸਲਾਮ ਨੇ ਸਫ਼ਰ ਸ਼ੁਰੂ ਕਰ ਦਿੱਤਾ ਨਾਮ ਤੇ ਚੱਲਦਿਆਂ ਚੱਲਦਿਆਂ ਇੱਕ ਪਹਾੜੀ ਦੀ ਓਟ ਵਿੱਚ ਖੜੇ ਹੋ ਜਾਂਦੇ ਨੇ ਇਹਨਾਂ ਨੇ ਸਮਝਿਆ ਹੁਣ ਹਾਜ਼ਰਾ ਮੈਨੂੰ ਨਹੀਂ ਵੇਖ ਸਕਦੀਆਂ ਅੱਲਾਹੁ ਅਕਬਰ ਕਬੀਰਾਮ ਅੰਮਾ ਜੀ ਆਪਣੇ ਬੱਚੇ ਕੋਲ ਆ ਜਾਂਦੀਆਂ ਨੇ ਬਾਬਾ ਜੀ ਇਬਰਾਹੀਮ ਨਬੀ ਇੰਜ ਪਹਾੜੀ ਦੀ ਓਟ ਵਿੱਚ ਖੜੇ ਹੋ ਜਾਂਦੇ ਨੇ ਓਏ ਬਜ਼ੁਰਗੋ ਸੁਣ ਲਓ ਅਸੀਂ ਵੀ ਆਪਣੀਆਂ ਔਲਾਦਾਂ ਵਾਸਤੇ ਦੁਆਵਾਂ ਕੀਤਾ ਕਰੀਏ ਜਿਹੜੇ ਲੋਕ ਆਪਣੀਆਂ ਔਲਾਦਾਂ ਵਾਸਤੇ ਦੁਆਵਾਂ ਨਹੀਂ ਕਰਦੇ ਉਹਨਾਂ ਦੀਆਂ ਔਲਾਦਾਂ ਜਨਾਬ ਬੇਲਗਾਮ ਹੋ ਜਾਂਦੀਆਂ ਨੇ ਆ ਵੇਖ ਲੈ ਕਿੱਡਾ ਵੱਡਾ ਪੈਗੰਬਰ ਹੈ ਇੰਜ ਪਹਾੜੀ ਦੀ ਓਟ ਵਿੱਚ ਖੜਾ ਹੋ ਗਿਆ ਤੇ ਰੱਬ ਨਾਲ ਕਾਲ ਮਲਾ ਲਈਏ ਆਂਦੇ ਕੀ ਪੈਣੇ ਆ ਸੁਣਿਆ ਜੇ ਜ਼ਰਾ ਅੱਲਾ ਦਾ ਕੁਰਾਨ ਫਰਮਾਇਆ ਰੱਬਾਨਾ أَسْكَنْتُ مِنْ ذُرِّيَّتِي بِوَادٍ غَيْرِ ذِي زَرْعٍ عِنْدَ بَيْتِكَ الْمُحَرَّمِ آسن میرے ویر ذرا توجہ دے نال اللہ پاک دے سامنے عرضاں پہ کر دے رہے ہیں اے میرے اللہ میں اپنی اولاد نو اپنے بیٹے تے اپنی بیوی نو آخ جنگل بیا بہان دے اندر ہیں یا اللہ تیرے گھر دے قریب انہاں نوں چھڈ کے جا رہے ہیں ایتھے گل نہیں مکا دتی ਇਹ ਨਹੀਂ ਆਖਿਆ ਯਾ ਅੱਲਾ ਇਹਨਾਂ ਨੂੰ ਮੈਂ ਤੇਰੇ ਘਰ ਦੇ ਕੋਲ ਛੱਡ ਕੇ ਜਾ ਰਿਹਾ ਤੂੰ ਜਾਣੇ ਤੇ ਜਾਣੇ ਅਗਲੀ ਗੱਲ ਸੁਣ ਲਓ ਔਲਾਦ ਵਾਸਤੇ ਮਾਪਿਆਂ ਦਾ ਕੀ ਹੱਕ ਹੈ ਕਿ ਦੁਆਵਾਂ ਕਿਵੇਂ ਕਰਨ ਇਹ ਜਨਾਬ ਜਨਾਬੀ ਇਬਰਾਹੀਮ ਅਲੈਹਿ ਸਲਾਮ ਕਹਿੰਦੇ ਪਏ ਨੇ ਰੱਬਾਨਾ ਲਿਯੁਕੀਮੁ ਸਲਾਤ ਫਜਅਲ ਅਫੀਦਾਤਮ ਮਿਨਨ ਨਾਸ ਹਵੀ ਇਲੈਹਿਮ ਪਤਾ ਕੀ ਦੁਆ ਕਰਦੇ ਨੇ ਅੱਲਾ ਇਹ ਤੇਰੇ ਹੁਰਮਤ ਵਾਲੇ ਘਰ ਦੇ ਕੋਲ ਬੈਠੇ ਹੀ ਅੱਲਾ ਇਹਨਾਂ ਨੂੰ ਨਮਾਜ਼ੀ ਬਣਾ ਲੈ ਕਿਉਂ ਜੀ ਸਾਨੂੰ ਵੀ ਚਾਹੀਦਾ ਨਾ ਦੁਆ ਕਰਨੀ ਔਲਾਦ ਵਾਸਤੇ ਇਹ ਨਹੀਂ ਕਿ ਪੁੱਤਰ ਦੁਆ ਕੰਮ ਕਰ ਲੈ ਮੱਝਾਂ ਨੂੰ ਪੱਠੇ ਪਾ ਲੈ ਖਾ ਲੈ ਛਾਂ ਗਿਆ ਨਿਰਾ ਇਹ ਹੀ ਨਾ ਕਰਾਇਆ ਕਰੋ ਔਰ ਰੱਬ ਦੇ ਸਾਹਮਣੇ ਦੁਆ ਵਾਲੇ ਹੱਥ ਚੁੱਕ ਲਿਆ ਕਰੋ ਯਾ ਅੱਲਾ ਇਹਨਾਂ ਨੂੰ ਨਮਾਜ਼ੀ ਬਣਾ ਦੇ ਅੱਲਾ ਇਹਨਾਂ ਨੂੰ ਕੁਰਾਨ ਦੇ ਨਾਲ ਮੁਹੱਬਤਾਂ ਕਰਨ ਵਾਲਾ ਬਣਾ ਦੇ ਯਾ ਅੱਲਾ ਇਹਨਾਂ ਨੂੰ ਮਸੀਤਾਂ ਨਾਲ ਮੁਹੱਬਤ ਕਰਨ ਵਾਲਾ ਬਣਾ ਦੇ ਅੱਲਾ ਜਾਣਦਾ ਜਦੋਂ ਸਾਡੀਆਂ ਔਲਾਦਾਂ ਨਮਾਜ਼ੀ ਬਣ ਜਾਣਗੀਆਂ ਕੁਰਾਨ ਪੜ੍ਹਨ ਵਾਲੀਆਂ ਬਣ ਜਾਣਗੀਆਂ ਮਸਜਿਦਾਂ ਦੇ ਨਾਲ ਮੁਹੱਬਤਾਂ ਕਰਨ ਵਾਲੀਆਂ ਬਣ ਜਾਣਗੀਆਂ ਉਹ ਜ਼ਿੰਦਗੀ ਤੇ ਪਤਾ ਇਹਨਾਂ ਖਤਮ ਹੋ ਹੀ ਜਾਣੀ ਹੈ ਨਾ ਇਸ ਜ਼ਿੰਦਗੀ ਦਾ ਕੋਈ ਪਤਾ ਨਹੀਂ ਜਨਾਬ ਇੱਥੋਂ ਮਸਜਿਦ ਚੋਂ ਬਾਹਰ ਜਾਣਾ ਹੈ ਕਿ ਨਹੀਂ ਜਾਣਾ ਅੱਲਾ ਅਕਬਰ ਕਬੀਰਾਮ ਸਾਡੇ ਜਨਾਬ ਨਜ਼ਰਾਂ ਦੇ ਸਾਹਮਣੇ ਆਓ ਮੈਂ ਤੁਹਾਨੂੰ ਦੱਸਾਂ ਸਾਡੇ ਭਾਈ ਰਾਈਸਾ ਨੌਜਵਾਨੀ ਦੀ ਹਾਲਤ ਅੰਦਰ ਇਸ ਦੁਨੀਆ ਤੋਂ ਗਏ ਨੇ ਕਿ ਨਹੀਂ ਗਏ ਕਿਉਂ ਜੀ ਗਏ ਨੇ ਨਾ ਆਓ ਜ਼ਰਾ ਥੋੜ੍ਹਾ ਜਿਹਾ ਹੋਰ ਅੱਗੇ ਚੱਲੀਏ ਰਾਏ ਬਸ਼ੀਰ ਅਹਿਮਦ ਸਦੀਕੀ ਸਾਹਿਬ ਨਾ ਬਹੁਤੇ ਬੁੱਢੇ ਸੀ ਤੇ ਨਾ ਬਿਲਕੁਲ ਨੌਜਵਾਨ ਇਸ ਦੁਨੀਆ ਤੋਂ ਗਏ ਕਿ ਨਹੀਂ ਗਏ ਕਰੀ ਆਸਿਨ ਸਾਜਾ ਸਾਹਿਬ ਦੇ ਵਾਲਦੇ ਮੋਹਤਰਮ ਰਾਏ ਅਮੀਨ ਸਾਹਿਬ ਇਸ ਦੁਨੀਆ ਤੋਂ ਗਏ ਕਿ ਨਹੀਂ ਗਏ
ਸਾਡੀ ਇਸ ਮਸਜਿਦ ਦੇ ਜਨਾਬ ਰੌਣਕ ਤੇ ਜ਼ੀਨਤ ਭਾਈ ਅੱਲਾ ਦਿੱਤਾ। ਦੱਸੋ ਜਵਾਨੀ ਦੀ ਹਾਲਤ ਵਿੱਚ ਇਸ ਦੁਨੀਆ ਤੋਂ ਗਏ ਕਿ ਨਹੀਂ ਗਏ? ਬੁਢਾਪੇ ਦੇ ਵਿੱਚ ਵੀ ਲੋਕ ਜਾ ਰਹੇ ਨੇ, ਅੱਲਾ ਪਾਕ ਨੂੰ ਇਹ ਕੋਈ ਜਨਾਬ ਪਰਵਾਹ ਨਹੀਂ, ਕੋਈ ਬੁੱਢਾ ਏ, ਕੋਈ ਜਵਾਨ ਏ, ਕੋਈ ਜਨਾਬ ਕਿਸ ਤਰ੍ਹਾਂ ਦਾ? ਅੱਜ ਤੋਂ ਅੱਲਾ ਦੀਆਂ ਮਰਜ਼ੀਆਂ ਆ ਗਈਆਂ, ਅੱਲਾ ਦਾ ਹੁਕਮ ਆ ਗਿਆ। ਓਏ ਮਲਕਲ ਮੌਤ ਹਰ ਵੇਲੇ ਜਨਾਬ ਲਲਕਾਰੇ ਮਾਰਦਾ ਫਿਰਦਾ, ਜਦੋਂ ਅੱਲਾ ਦਾ ਹੁਕਮ ਆ ਗਿਆ ਉਹਨੇ ਮਾਰ ਕੇ ਝਾਂਟ ਅਗਾਉਣਾ। ਕਿਉਂ ਜੀ, ਹੋਣਾ ਕਿ ਨਹੀਂ ਹੋਣਾ? ਸਾਡੇ ਨਾ ਉੱਥੇ ਹਾਜੀ ਅਬਦੁੱਲਾ ਓਡ ਸਾਹਿਬ ਜਿਸ ਦਿਨ ਉਹ ਫੌਤ ਹੋਏ ਨੇ ਨਾ, ਉਹ ਛੋਟੀ ਜਿਹੀ ਬਸਤੀ 'ਚ ਉਸ ਦਿਨ ਦੋ ਫੌਤਗੀਆਂ ਹੋਈਆਂ ਸੀ। ਇੱਕ 15 ਕੁ ਦਿਨ ਦਾ ਬੱਚਾ ਵੀ ਫੌਤ ਹੋਇਆ, 6 ਵਜੇ ਸ਼ਾਮ ਨੂੰ ਉਹਦਾ ਬੱਚੇ ਦਾ ਜਨਾਜ਼ਾ ਤੇ ਰਾਤ 10 ਵਜੇ ਹਾਜੀ ਅਬਦੁੱਲਾ ਸਾਹਿਬ ਦਾ ਜਨਾਜ਼ਾ। ਹਾਂਜੀ, ਅੱਲਾ ਨੇ ਦੱਸਿਆ ਮੈਂ ਚਾਹਵਾਂ ਤੇ ਬਚਪਨ ਵਿੱਚ ਲੈ ਜਾਵਾਂ, ਚਾਹਵਾਂ ਤੇ ਮੈਂ ਬੁਢਾਪੇ ਵਿੱਚ ਲੈ ਜਾਵਾਂ, ਮੈਨੂੰ ਕੋਈ ਪੁੱਛਣ ਵਾਲਾ ਹੀ ਕੌਣ? ਆਓ ਵੀਰੋ ਜਨਾਬ, ਆਖਰ ਦੀਆਂ ਤਿਆਰੀਆਂ ਕਰੋ, ਆਪਣੀ ਔਲਾਦ ਦੀ ਤਿਆਰੀ ਕਰਾਓ। ਤੇ ਤਿਆਰੀ ਉਹਨਾਂ ਦੀ ਕੀ ਕਰਵਾਉਣੀ ਹੈ? ਉਹਨਾਂ ਨੂੰ ਨਮਾਜ਼ੀ ਬਣਾਉਣਾ ਹੈ। ਆ ਵੇਖ ਲਓ ਬਾਬਾ ਜੀ ਇਬਰਾਹੀਮ ਨਬੀ ਕੀ ਆਂਦੇ ਨੇ, ਰੱਬਨਾ ਲਿਯੂਕੀਮੁ ਸਲਾਤਾਮ, ਅੱਲਾ ਇਹਨਾਂ ਨੂੰ ਨਮਾਜ਼ੀ ਬਣਾ ਲੈ, ਅੱਲਾ ਇਹਨਾਂ ਨੂੰ ਨਮਾਜ਼ੀ ਬਣਾ ਦੇ। ਵਜਅਲ ਅਫੀਦਾਤਮ ਮਿਨੰਨਾ ਸਿਤਹਵੀਮ ਇਲੈਹਿਮ ਵਰਜ਼ੁਕਹੁਮ ਮਿਨਸ ਸਮਰਾਤੀਮ ਲਅੱਲਹੁਮ ਯਸ਼ਕੁਰੂਨ। ਅੱਲਾ ਇਹਨਾਂ ਨੂੰ ਨਮਾਜ਼ੀ ਵੀ ਬਣਾ ਲੈ ਤੇ ਲੋਕਾਂ ਦੇ ਦਿਲ ਇਹਨਾਂ ਵੱਲ ਫੇਰ ਦੇਣਾ। ਅੱਲਾਹੁ ਅਕਬਰ ਕਬੀਰਾ, ਔਰ ਇਹਨਾਂ ਨੂੰ ਫਲਾਂ ਦਾ ਰਿਜ਼ਕ ਤਾਂ ਫਰਮਾ ਦੇ ਤਾਂ ਕਿ ਤੇਰਾ ਸ਼ੁਕਰੀਆ ਅਦਾ ਕਰਨ। ਅੱਲਾਹੁ ਅਕਬਰ ਕਬੀਰਾ। ਆਓ ਵੀਰੋ ਸੁਣੋ ਜ਼ਰਾ ਤਵੱਜੋ ਧਿਆਨ ਦੇ ਨਾਲ, ਬਾਬਾ ਜੀ ਇਬਰਾਹੀਮ ਨਬੀ ਇਹਨਾਂ ਨੂੰ ਇੱਥੇ ਛੱਡ ਕੇ ਆਪ ਜਨਾਬ ਵਾਪਸ ਜਨਾਬ ਇਸ ਮੁਲਕੇ ਸ਼ਾਮ ਅੰਦਰ ਆ ਜਾਂਦੇ ਨੇ। ਅੰਮਾ ਜੀ ਜਨਾਬ ਪਾਣੀ ਪੀਂਦੀਆਂ ਰਹੀਆਂ, ਉਹ ਜਨਾਬ ਥੈਲੇ ਵਿੱਚੋਂ ਖਜੂਰਾਂ ਕੱਢ ਕੇ ਖਾਂਦੀਆਂ ਰਹੀਆਂ। ਸੱਤੂ ਵੀ ਖਤਮ ਹੋ ਗਏ, ਪਾਣੀ ਵੀ ਖਤਮ ਹੋ ਗਿਆ ਜਨਾਬ, ਖਜੂਰਾਂ ਵੀ ਖਤਮ ਹੋ ਗਈਆਂ। ਇੱਕ ਦਿਨ ਜਿੱਦਾਂ ਵੀ ਆ ਗਿਆ ਨਾ ਜਨਾਬ, ਪਾਣੀ ਵੀ ਕੋਈ ਨਹੀਂ, ਖਾਣ ਵਾਸਤੇ ਚੀਜ਼ ਵੀ ਕੋਈ ਨਹੀਂ। ਅੱਲਾਹੁ ਅਕਬਰ ਕਬੀਰਾ। ਤੇ ਐਂਦ ਜਦੋਂ ਜਨਾਬ ਇਬਰਾਹੀਮ ਜਨਾਬ ਇਸਮਾਈਲ ਅਲੈਹਿਸ ਸਲਾਮ ਥੋੜੀ ਜਿਹੀ ਉਮਰ ਏ ਜਨਾਬ, ਚੱਲ ਫਿਰ ਵੀ ਨਹੀਂ ਸਕਦੇ, ਜ਼ਬਾਨ ਵਿੱਚੋਂ ਮੰਗ ਵੀ ਨਹੀਂ ਸਕਦੇ। ਅੰਮਾ ਜੀ ਨੂੰ ਜਨਾਬ ਬੇਟੇ ਵੱਲ ਵੇਖ ਕੇ ਤੇ ਬੜੀ ਪਰੇਸ਼ਾਨੀ ਹੋਈ, ਮਾਂ ਤੜਪ ਗਈ ਤੜਪ ਗਈ ਕਿ ਮੇਰਾ ਬੇਟਾ ਪਿਆਸ ਦੀ ਵਜ੍ਹਾ ਕਰਕੇ ਜਨਾਬ ਤੜਪ ਰਿਹਾ ਹੈ, ਨਾ ਪਤਾ ਹੈ ਨਾ ਮਾਵਾਂ ਨੂੰ ਜਨਾਬ ਬੇਟਿਆਂ ਦੇ ਨਾਲ ਕਿੰਨੀਆਂ ਮੁਹੱਬਤਾਂ ਹੁੰਦੀਆਂ ਨੇ, ਉਹ ਮਾਵਾਂ ਨੂੰ ਬੇਟਿਆਂ ਦੇ ਨਾਲ ਬੜੇ ਪਿਆਰ ਹੁੰਦੇ ਨੇ ਨਾ। ਇਸ ਵਾਸਤੇ ਮੇਰੇ ਵੀਰ ਮਾਵਾਂ ਦੀ ਇੱਜ਼ਤ ਕਰਨੀ ਹੈ, ਮਾਵਾਂ ਨਾਲ ਮੁਹੱਬਤਾਂ ਕਰਨੀਆਂ ਨੇ ਨਾਮ। ਇਹ ਨਹੀਂ ਕਿ ਜਨਾਬ ਬਦਨਾ ਜਵਾਨ ਹੋ ਜਾਵੇ, ਆਖੇ ਜਨਾਬ ਮੈਂ ਹੁਣ ਮੈਨੂੰ ਕਿਹੜੀ ਪਰਵਾਹ ਹੈ ਨਾਮ, ਮੈਂ ਆਪਣੇ ਕਦਮਾਂ ਤੇ ਖੜਾ ਹੋ ਗਿਆ। ਆ ਵੇਖ ਲੈ ਇੱਕ ਨੌਜਵਾਨ ਏ, ਤੇ ਨੌਜਵਾਨ ਵੀ ਕੈਸਾ ਏ, ਬੜਾ ਜਨਾਬ ਮਰੂਫ ਡਾਕੂ ਤੇ ਚੋਰ ਏ ਨਾਮ। ਆ ਵੇਖ ਜ਼ਰਾ ਤਵੱਜੋ ਦੇ ਨਾਲ ਸੁਣ, ਇਹਦਾ ਨਾਮ ਫਜ਼ੈਲ ਬਿਨ ਅਯਾਲ ਏ। ਇੱਕ ਦਿਨ ਮਾਂ ਦੇ ਕੋਲ ਸੁੱਤਾ ਪਿਆ ਸਰਦੀ ਦੀ ਰਾਤ, ਅੰਮਾ ਨੂੰ ਅੱਧੀ ਕੁ ਰਾਤ ਪਿਆਸ ਲੱਗ ਜਾਂਦੀ ਏ, ਤੇ ਮਾਂ ਕਹਿੰਦੀ ਵੇ ਫਜ਼ੈਲ ਉੱਠ ਕੇ ਪਾਣੀ ਪਿਲਾ ਨਾਮ। ਫਜ਼ੈਲ ਜਨਾਬ ਜਲਦੀ ਦੇ ਨਾਲ ਉੱਠਿਆ, ਉੱਠ ਕੇ ਜਨਾਬ ਆਪਣੇ ਮਟਕੇ ਦੇ ਕੋਲ ਗਿਆ, ਵੇਖਿਆ ਮਟਕੇ ਵਿੱਚ ਪਾਣੀ ਕੋਈ ਨਹੀਂ, ਦਾਮ ਮਟਕੇ ਵਿੱਚ ਪਾਣੀ ਕੋਈ ਨਹੀਂ। ਇਹ ਨਹੀਂ ਆਖਿਆ ਮਟਕਾ ਖਾਲੀ ਏ, ਮੈਂ ਮਾਂ ਨੂੰ ਜਵਾਬ ਦੇ ਛੱਡਾ, ਅੰਮਾ ਸੁਬੋ ਪਾਣੀ ਪੀ ਲਵੇ। ਨਾ ਨਾ ਮੇਰੇ ਵੀਰ, ਇਹਨੇ ਵੀ ਨਹੀਂ ਆਖਿਆ, ਸਰਦੀ ਦੀ ਰਾਤ ਤੇ ਜਿੱਥੋਂ ਪਾਣੀ ਮਿਲਣਾ ਸੀ ਇੱਕ ਮੀਲ ਫਾਸਲਾ ਹੈ ਨਾ, ਇਹਨੇ ਜਨਾਬ ਕੀ ਕੀਤਾ, ਪੈਰਾਂ ਵਿੱਚ ਜੁੱਤੀ ਵੀ ਕੋਣੀ ਪਾਈ, ਮਟਕਾ ਕੰਧੇ ਤੇ ਰੱਖਿਆ ਤੇ ਦੌੜ ਲਗਾ ਦਿੱਤੀ। ਦੌੜਦਾ ਦੌੜਦਾ ਜਾ ਕੇ ਚਸ਼ਮੇ ਤੋਂ ਪਾਣੀ ਲੈ ਕੇ ਆਇਆ ਹੈ ਨਾਮ, ਇੱਕ ਮੀਲ ਜਾਣ ਦਾ ਸਫ਼ਰ ਹੈ, ਇੱਕ ਮੀਲ ਆਉਣ ਦਾ ਸਫ਼ਰ ਹੈ, ਯਾਨੀ 2 ਮੀਲ ਸਫ਼ਰ ਕਰਨ ਦੀ ਵਜ੍ਹਾ ਕਰਕੇ ਅੰਮਾ ਦੁਬਾਰਾ ਸੌਂ ਜਾਂਦੀ ਹੈ ਨਾਮ। ਜਨਾਬ ਜਦੋਂ ਸੌਂ ਗਈ ਇਹ ਜਨਾਬ ਫਜ਼ੈਲ ਬਿਨ ਅਯਾਲ ਆਇਆ ਏ, ਜਲਦੀ ਨਾਲ ਪਿਆਲਾ ਪਾਣੀ ਦਾ ਭਰਿਆ ਤੇ ਮਾਂ ਦੇ ਕੋਲ ਆ ਗਿਆ, ਆ ਕੇ ਵੇਖਿਆ ਅੰਮਾ ਸੁੱਤੀ ਹੋਈ ਹੈ ਤੇ ਮਾਂ ਨੂੰ ਦੁਬਾਰਾ ਜਗਾਇਆ ਕੋਈ ਨਹੀਂ। ਆਂਦਾ ਪਤਾ ਨਹੀਂ ਇਹਨਾਂ ਬੁੱਢਿਆਂ ਨੂੰ ਨੀਂਦਾਂ ਪਹਿਲੀ ਤੇ ਗੱਲ ਜਲਦੀ ਆਉਂਦੀਆਂ ਕੋਈ ਨਹੀਂ, ਜੇ ਆ ਜਾਣ ਜੇ ਇਹਨੂੰ ਮੈਂ ਜਗਾ ਦਿੱਤਾ ਤੇ ਦੁਬਾਰਾ ਨੀਂਦ ਕੋਈ ਨਹੀਂ ਆਣੀ। ਇੰਜ ਪਿਆਲਾ ਪਕੜ ਕੇ ਜਨਾਬ ਮਾਂ ਦੇ ਸਿਰਹਾਣੇ ਖੜਾ ਹੋ ਗਿਆ, ਅਸੀਂ ਪਤਾ ਹੀ ਕੀ ਕਰਨੇ ਆ, ਅਸੀਂ ਜਨਾਬ ਬਾਹਰੋਂ ਕੋਈ ਚੀਜ਼ ਲੈ ਕੇ ਆਈਏ ਤੇ ਛਪਾ ਕੇ ਲੈ ਕੇ ਜਾਂਦੇ ਆ। ਅੱਲਾਹੁ ਅਕਬਰ ਕਬੀਰਾ, ਕਿ ਮਾਂ ਨੂੰ ਪਤਾ ਕੋਈ ਨਾ ਚੱਲੇ, ਅਵੀ
ਹਾਜ਼ਰਾ ਸੁਣ ਲੈ ਜ਼ਰਾ ਤਵੱਜੋ ਧਿਆਨ ਦੇ ਨਾਲ ਹਜ਼ਰਤ ਫਜ਼ੈਲ ਜਨਾਬ ਮਾਂ ਦੇ ਸਰਾਣੇ ਖੜੇ ਹੋ ਗਏ ਨੇ ਕਿੰਨੀ ਦੇਰ ਤੋਂ ਬਾਅਦ ਮਾਂ ਦੀ ਦੁਬਾਰਾ ਅੱਖ ਖੁੱਲੀ ਹੈ ਨਾ ਤੇ ਇੰਜ ਜਦੋਂ ਵੇਖਿਆ ਨਾਮ ਕਹਿੰਦੀ ਫਜ਼ੈਲ ਬੇਟਾ ਕੀ ਗੱਲ ਹੈ ਕਿਵੇਂ ਖੜਾ ਹੈ ਨਾਮ ਕਹਿੰਦਾ ਨੀ ਅੰਮਾ ਤੂੰ ਪਾਣੀ ਮੰਗਿਆ ਸੀ ਮਟਕੇ ਵਿੱਚ ਪਾਣੀ ਕੋਈ ਨਹੀਂ ਸੀ ਮੈਂ ਚਸ਼ਮੇ ਤੋਂ ਪਾਣੀ ਲੈ ਕੇ ਆਇਆ ਜਦੋਂ ਆਇਆ ਤੇ ਤੈਨੂੰ ਨੀਂਦ ਆ ਗਈ ਸੀ ਮੇਰਾ ਦਿਲ ਨਹੀਂ ਕੀਤਾ ਮੈਂ ਤੈਨੂੰ ਜਗਾ ਦੇਵਾਂ ਅੱਲਾਹੁ ਅਕਬਰ ਕਬੀਰਾ ਤੇ ਮਾਂ ਨੇ ਜਨਾਬ ਪਾਣੀ ਦਾ ਪਿਆਲਾ ਪਕੜਿਆ ਪਾਣੀ ਦਾ ਪਿਆਲਾ ਪਕੜ ਕੇ ਜਦੋਂ ਪਾਣੀ ਪੀਤਾ ਮਾਂ ਦੇ ਕਲੇਜੇ ਠੰਡ ਪਈ ਨਾਮ ਤੇ ਇੰਜ ਜਨਾਬ ਮਾਂ ਨੇ ਦਵਾ ਵਾਲੇ ਹੱਥ ਚੁੱਕ ਲੈ ਮਾਂ ਪਤਾ ਹੀ ਕੀ ਆਂਦੀ ਅੱਲਾਹ ਮੇਰੇ ਫਜ਼ੈਲ ਨੂੰ ਆਪਣਾ ਬੇਲੀ ਬਣਾ ਲੈ ਅੱਲਾਹੁ ਅਕਬਰ ਕਬੀਰਾ ਅੱਲਾ ਰੱਬੁਲ ਆਲਮੀਨ ਨੇ ਮਾਂ ਦੇ ਨਿਕਲੇ ਹੋਏ ਜਨਾਬ ਜੁਮਲੇ ਜਦੋਂ ਰੱਬ ਦੇ ਅਰਸ਼ ਦੇ ਨਾਲ ਟਕਰਾਏ ਰੱਬ ਨੇ ਫੌਰਨ ਕਬੂਲ ਕੀਤੇ ਉਹ ਜਿਹੜਾ ਡਾਕੂ ਤੇ ਚੋਰ ਸੀ ਨਾਮ ਉਹ ਐਸਾ ਰੱਬ ਦਾ ਬੇਲੀ ਬਣਿਆ ਐਸਾ ਰੱਬ ਦਾ ਬੇਲੀ ਬਣਿਆ ਕਿ ਹਰ ਵੇਲੇ ਰੱਬ ਦੇ ਘਰ ਵਿੱਚ ਹੀ ਬੈਠਾ ਰਹਿੰਦਾ ਅੱਲਾਹੁ ਅਕਬਰ ਕਬੀਰਾ ਹੁਣ ਦੀ ਖਾਹਿਸ਼ ਕੀ ਹੈ ਲੋਕ ਆਂਦੇ ਨੇ ਉਹ ਫਜ਼ੈਲ ਕਦੀ ਹੱਸ ਲਿਆ ਕਰਨਾ ਫਜ਼ੈਲ ਕਹਿੰਦਾ ਯਾਰ ਮੈਂ ਤੇ ਉਦੋਂ ਹੱਸਾਂਗਾ ਉਹ ਜਦੋਂ ਮੇਰੇ ਰੱਬ ਨੇ ਮੈਨੂੰ ਮਾਫ ਕਰ ਦਿੱਤਾ ਅੱਲਾਹੁ ਅਕਬਰ ਕਬੀਰਾ ਮਾਂ ਦੀ ਦੁਆ ਹੈ ਨਾਮ ਵੀਰਿਆ ਮਾਂ ਦੀ ਦੁਆ ਹੁਣ ਡਾਕੂਆਂ ਤੋਂ ਰੱਬ ਦਾ ਬਲੀ ਬਣਾ ਦਿੰਦੀ ਹੈ ਮਾਂ ਦੀ ਦੁਆ ਤੇ ਜੇ ਮਾਂ ਖੁਦਾ ਨਾ ਖਾਸਤਾ ਬਦ ਦੁਆ ਕਰ ਦੇਵੇ ਅੱਲਾਹ ਜਾਣਦਾ ਜਿਹੜੇ ਰਜਿਸਟਰਡ ਬਲੀ ਨੇ ਉਹਨਾਂ ਨੂੰ ਝਿੜਕਾਂ ਪੁਹਾ ਦਿੰਦੀ ਹੈ ਮਾਂ ਦੀ ਬਦ ਦੁਆ ਬੁਖਾਰੀ ਅੰਦਰ ਲਿਖਿਆ ਇਨਾਮ ਕਿ ਪਹਿਲੀ ਪਹਿਲੇ ਉਮਤਾਂ ਦੇ ਵਿੱਚੋਂ ਇੱਕ ਜਨਾਬ ਜੁਰੈਜ ਨਾਮੀ ਰੱਬ ਦਾ ਬਲੀ ਗੁਜ਼ਰਿਆ ਐਸਾ ਬਲੀ ਹੈ ਰੱਬ ਦਾ ਜਿਹੜਾ ਜਨਾਬ ਅੱਠੇ ਵੇਲੇ ਜਨਾਬ ਮਸਜਿਦ ਦੇ ਵਿੱਚ ਬੈਠਾ ਰਹਿੰਦਾ ਆਪਣੇ ਮਾਬਦ ਖਾਨੇ ਅੰਦਰ ਬੈਠਾ ਰਹਿੰਦਾ ਨਫਲ ਤੇ ਨਫਲ ਹੀ ਪੜ੍ਹੀ ਜਾਂਦਾ ਅੱਲਾ ਲਈ ਕਰਦਾ ਰਹਿੰਦਾ ਅੱਲਾਹੁ ਅਕਬਰ ਕਬੀਰਾ ਇੱਕ ਦਿਨ ਜੁਰੈਜ ਆਪਣੇ ਜਨਾਬ ਮਾਬਦ ਖਾਨੇ ਦੇ ਅੰਦਰ ਹੈ ਨਮਾਜ਼ ਪਿਆ ਪੜ੍ਹਦਾ ਤੇ ਬਾਹਰੋਂ ਮਾਂ ਆ ਗਈ ਨਾਮ ਮਾਂ ਪਤਿਆਂ ਕੇ ਆਵਾਜ਼ ਦਿੰਦੀ ਵੈ ਜੁਰੈਜ ਜੁਰੈਜ ਮੇਰੀ ਗੱਲ ਸੁਣ ਲੈ ਹਜ਼ਰਤ ਜੁਰੈਜ ਰੱਬ ਦਾ ਬਲੀ ਨਫਲ ਪੜੀ ਜਾਂਦਾ ਤੇ ਕੀ ਆਂਦਾ ਅੱਲਾਮ ਇੱਕ ਪਾਸੇ ਤੇਰੀ ਨਮਾਜ਼ ਹੈ ਦੂਜੇ ਪਾਸੇ ਮਾਂ ਦੀ ਆਵਾਜ਼ ਹੈ ਅੱਲਾ ਜੇ ਮੈਂ ਮਾਂ ਦੀ ਆਵਾਜ਼ ਸੁਣਾ ਤੇਰੀ ਨਮਾਜ਼ ਜਾਂਦੀ ਹੈ ਜੇ ਮੈਂ ਨਮਾਜ਼ ਪੜਾਂ ਤੇ ਮਾਂ ਜਾਂਦੀ ਹੈ ਜੁਰੈਜ ਰੱਬ ਦੇ ਬਲੀ ਨੇ ਫੈਸਲਾ ਕੀ ਕੀਤਾ ਫੈਸਲਾ ਇਹ ਕੀਤਾ ਹੈ ਕਹਿੰਦਾ ਮੈਂ ਪਹਿਲੇ ਨਮਾਜ਼ ਪੜਾਂਗਾ ਫਿਰ ਮਾਂ ਦੀ ਗੱਲ ਸੁਣਾਂਗਾ ਅੱਲਾਹੁ ਅਕਬਰ ਕਬੀਰਾ ਇਹ ਜਨਾਬ ਮਾਂ ਦੁਬਾਰਾ ਆਈ ਨਾਮ ਫਿਰ ਆਵਾਜ਼ ਦਿੱਤੀ ਜੁਰੈਜ ਫਿਰ ਨਫਲ ਪੜੀ ਜਾਂਦਾ ਇਹ ਜਨਾਬ ਮਾਂ ਵਾਪਸ ਚਲੀ ਜਾਂਦੀ ਹੈ ਤੀਸਰੀ ਮਰਤਬਾ ਜਦੋਂ ਮਾਂ ਆਈ ਨਾਮ ਤੇ ਰੱਬ ਦਾ ਬਲੀ ਨਮਾਜ਼ਾਂ ਪੜ੍ਹਦਾ ਪਿਆ ਨਾਮ ਅੱਲਾਹੁ ਅਕਬਰ ਕਬੀਰਾ ਤੇ ਮਾਂ ਦੇ ਜਦੋਂ ਜਵਾਬ ਨਹੀਂ ਦਿੱਤਾ ਗੱਲ ਦਾ ਤੇ ਮਾਂ ਦੇ ਦਿਲ ਵਿੱਚੋਂ ਇੱਕ ਐਸੀ ਜਨਾਬ ਆਵਾਜ਼ ਨਿਕਲੀ ਪਤਾ ਹੀ ਕਿੰਜ ਦੀ ਆਵਾਜ਼ ਨਿਕਲੀ ਹੈ ਵਾਪਸ ਜਾਂਦਿਆਂ ਜਾਂਦਿਆਂ ਮਾਂ ਪਤਾ ਹੀ ਕੀ ਆਉਂਦੀ ਹੈ ਵੇ ਜੁਰੈਜ ਮੇਰੀ ਗੱਲ ਨਹੀਂ ਉਹ ਸੁਣੇ ਅੱਲਾ ਕਰੇ ਓਨੀ ਦੇਰ ਤੈਨੂੰ ਮੌਤ ਨਾ ਆਏ ਜਿੰਨੀ ਦੇਰ ਤੂੰ ਕਿਸੇ ਭੈੜੀ ਦਾ ਮੂੰਹ ਨਾ ਵੇਖ ਲਵੇਂ ਅੱਲਾਹੁ ਅਕਬਰ ਕਬੀਰਾ ਤੇ ਜਿਸ ਬਸਤੀ ਦੇ ਕਰੀਬ ਰੱਬ ਦੇ ਬਲੀ ਦਾ ਮਾਬਦ ਖਾਨਾ ਨਾਮ ਉੱਥੇ ਇੱਕ ਜਨਾਬ ਫਾਸ਼ਾ ਔਰਤ ਰਹਿੰਦੀ ਹੈ ਆ ਕੇ ਰੱਬ ਦੇ ਬਲੀ ਨੂੰ ਬੁਰਾਈ ਦੀ ਦਾਵਤ ਦਿੰਦੀ ਹੈ ਤੇ ਜਿਹੜੇ ਰੱਬ ਦੇ ਬਲੀ ਹੁੰਦੇ ਨੇ ਜਨਾਬ ਬੁਰਾਈਆਂ ਨਹੀਂ ਕਰਦੇ ਔਰ ਰੱਬ ਦੇ ਬਲੀ ਜਨਾਬ ਉਹ ਬੁਰਾਈਆਂ ਦੇ ਕਰੀਬ ਵੀ ਨਹੀਂ ਜਾਂਦੇ ਅੱਲਾਹੁ ਅਕਬਰ ਕਬੀਰਾ ਜਿਹੜੇ ਰੱਬ ਦੇ ਬਲੀ ਹੁੰਦੇ ਨੇ ਉਹ ਨਮਾਜ਼ਾਂ ਪੜ੍ਹਨ ਵਾਲੇ ਹੁੰਦੇ ਨੇ ਰੱਬ ਦੇ ਬਲੀ ਅੱਲਾਹ ਕੋਲੋਂ ਡਰਨ ਵਾਲੇ ਹੁੰਦੇ ਨੇ ਔਰ ਰੱਬ ਦੇ ਬਲੀ ਕੈਸੇ ਹੁੰਦੇ ਨਾਮ ਅੱਲਾ ਦਾ ਕੁਰਾਨ ਅੱਲਾ ਦਾ ਬਲੀ ਪਤਾ ਹੀ ਕਿੰਜ ਦਾ ਹੁੰਦਾ ਫਰਮਾਇਆ ਕਦ ਅਫਲਹਲ ਮੂਮਿਨੂਨ ਅੱਲਜ਼ੀਨਾ ਹੁਮ ਫੀ ਸਲਾਤਿਹਿਮ ਖਾਸ਼ਿਊਨ ਵੱਲਜ਼ੀਨਾ ਹੁਮ ਅਨਿਲ ਲਗਵਿ ਮੁਰਿਜ਼ੂਨ ਵੱਲਜ਼ੀਨਾ ਹੁਮ ਲਿਜ਼ਕਾਤਿ ਫਾਇਲੂਨ ਵੱਲਜ਼ੀਨਾ ਹੁਮ ਲਿਫਰੂਜਿਹਿਮ ਹਾਫਿਜ਼ੂਨ
ਓਏ ਰੱਬ ਦੇ ਬਲੀ ਸ਼ਰਮਗਾਵਾਂ ਦੀਆਂ ਹੀ ਫਾਸਤਾਂ ਕਰਨ ਵਾਲੇ ਹੁੰਦੇ ਨੇ। ਅੱਲਾਹੁ ਅਕਬਰ ਕਬੀਰਾ। ਇਹ ਜਨਾਬ ਰੱਬ ਦੇ ਬਲੀ ਨੇ ਇਹਨੂੰ ਦੌੜਾ ਦਿੱਤਾ, ਪੁਜਾ ਦਿੱਤਾ, ਇਹਨੇ ਬਾਹਰ ਜਾ ਕੇ ਕਿਸੇ ਨਾਲ ਕਾਲਾ ਮੂੰਹ ਕੀਤਾ। ਇਹ ਜਨਾਬ ਫਿਰ ਉਹ ਵੀ ਵਕਤ ਆ ਗਿਆ, ਇਸ ਬੀਬੀ ਦੇ ਬੱਚਾ ਪੈਦਾ ਹੋ ਗਿਆ, ਇਹ ਆਪਣੀ ਬਸਤੀ 'ਚ ਦਾਖਲ ਹੋਏ। ਬਸਤੀ ਵਾਲੇ ਕਹਿੰਦੇ ਨੇ ਤੇਰਾ ਨਿਕਾਹ ਕੋਈ ਨਹੀਂ ਹੋਇਆ, ਤੇਰਾ ਤੇ ਖਾਮਦ ਕੋਈ ਨਹੀਂ, ਆ ਬੱਚਾ ਕਿੱਥੋਂ ਲਈ ਫਿਰਨੀ ਹੈ। ਅੱਲਾਹੁ ਅਕਬਰ ਕਬੀਰਾ। ਇਸ ਵਕਤ ਵਕਤ ਨੇ ਕਿਹਾ ਉਹ ਜਿਹੜਾ ਮਾਬਦ ਖਾਨੇ ਦੇ ਵਿੱਚ ਹਰ ਵੇਲੇ ਨਫਲ ਪੜ੍ਹਦਾ ਰਹਿੰਦਾ, ਹਰ ਵੇਲੇ ਅੱਲਾ ਅੱਲਾ ਕਰਦਾ ਰਹਿੰਦਾ, ਉਹ ਜਿਹੜਾ ਤਹਜਤਾਂ ਪੜ੍ਹਨ ਵਾਲਾ ਉਹਦਾ ਬੱਚਾ ਹੈ ਨਾ। ਬਸਤੀ ਵਾਲਿਆਂ ਸੋਚਿਆ ਸਮਝਿਆ ਕੋਈ ਨੀ, ਦੌੜੇ ਦੌੜੇ ਆਏ, ਇੱਕ ਤੇ ਮਾਬਦ ਖਾਨਾ ਢਾ ਦਿੱਤਾ ਤੇ ਰੱਬ ਦੇ ਬਲੀ ਨੂੰ ਮਾਰਨਾ ਸ਼ੁਰੂ ਕਰ ਦਿੱਤਾ। ਤੇ ਰੱਬ ਦਾ ਬਲੀ ਪਤਾ ਕੀ ਆਉਂਦਾ, ਲੋਕੋ ਮੈਨੂੰ ਦੱਸੋ ਤੇ ਸਹੀ ਕਿਸ ਵਜ੍ਹਾ ਤੋਂ ਮੈਨੂੰ ਮਾਰ ਰਹਿ ਜਾ, ਕਿਹੜੀ ਗੱਲ ਤੋਂ ਮੇਰਾ ਮਾਬਦ ਖਾਨਾ ਢਾ ਦਿੱਤਾ ਜਾ। ਇਹ ਪਤਾ ਹੀ ਕੀ ਆਉਂਦੇ ਨੇ, ਆਉਂਦੇ ਨੇ ਨਮਾਜ਼ਾਂ ਵੀ ਪੜ੍ਹਨਾ ਏ, ਬਦਕਾਰੀਆਂ ਵੀ ਕਰਨਾ, ਆ ਤੇਰਾ ਬੱਚਾ ਹੈ ਨਾਮ। ਅੱਲਾਹੁ ਅਕਬਰ ਕਬੀਰਾ। ਇਹ ਜਨਾਬ ਆਪ ਫਰਮਾਉਂਦੇ ਨੇ ਲਿਆਓ ਜ਼ਰਾ ਮੇਰੇ ਕੋਲ ਬੱਚੇ ਨੂੰ ਲਿਆਓ। ਰੱਬ ਦੇ ਬਲੀ ਜੁਰੈਜ ਨੇ ਇੰਜ ਜਨਾਬ ਦੋ ਰਕਾਤਾਂ ਪੜੀਆਂ ਨੇ, ਦੋ ਰਕਾਤਾਂ ਪੜ ਕੇ ਤੇ ਪਤਾ ਹੀ ਕੀ ਕਰਦੇ ਨੇ, ਬੱਚੇ ਦੇ ਪੇਟ ਤੇ ਇੰਜ ਥੋੜਾ ਜਿਹਾ ਹੱਥ ਮਾਰਦੇ ਨੇ, ਆਉਂਦੇ ਨੇ ਬੋਲੋ ਬੱਚਿਆਂ ਰੱਬ ਦੇ ਹੁਕਮ ਦੇ ਨਾਲ ਤੇਰਾ ਬਾਪ ਕਿਹੜਾ ਵੇ। ਉਹ ਇੱਕ ਦੋ ਦਿਨ ਦਾ ਬੱਚਾ ਬੋਲਿਆ, ਕਹਿੰਦਾ ਮੇਰਾ ਬਾਪ ਫਲਾਂ ਬੱਕਰੀਆਂ ਦਾ ਚਰਵਾਇਆ ਹੈ ਨਾਮ। ਇਹ ਬਸਤੀ ਵਾਲੇ ਇੰਜ ਰੱਬ ਦੇ ਬਲੀ ਦੇ ਸਾਹਮਣੇ ਹੱਥ ਜੋੜ ਕੇ ਖੜੇ ਹੋ ਜਾਂਦੇ ਨੇ, ਆਉਂਦੇ ਨੇ ਸਾਨੂੰ ਮਾਫ਼ ਕਰ ਦਿਓ, ਅਸੀਂ ਤੇਰਾ ਮਾਬਦ ਖਾਨਾ ਸੋਨੇ ਦਾ ਬਣਾ ਦਿਆਂਗੇ। ਆਪ ਫਰਮਾਉਂਦੇ ਨੇ ਲੋਗੋ ਤੁਹਾਨੂੰ ਪਰੇਸ਼ਾਨ ਹੋਣ ਦੀ ਲੋੜ ਕੋਈ ਨਹੀਂ, ਘਬਰਾਉਣ ਦੀ ਲੋੜ ਕੋਈ ਨਹੀਂ, ਮਾਫ਼ੀਆਂ ਮੰਗਣ ਦੀ ਲੋੜ ਕੋਈ ਨਹੀਂ, ਅਸਲ ਗੱਲ ਇਹ ਵੇ ਮਾਂ ਦੀ ਬਦਦੁਆ ਦੇ ਝਟਕੇ ਲੱਗ ਗਏ ਨੇ। ਅੱਲਾਹੁ ਅਕਬਰ ਕਬੀਰਾ। ਆਓ ਜ਼ਰਾ ਚੰਦ ਮਿੰਟਾਂ ਦੇ ਅੰਦਰ ਅਗਲੀ ਗੱਲ ਸੁਣਾਈਏ ਨਾ। ਇਹ ਜਨਾਬ ਜਿਹੜਾ ਬੱਚਾ ਉਹ ਜਿਹਦੀ ਵਜ੍ਹਾ ਕਰਕੇ ਅੱਲਾ ਨੇ ਇੱਕ ਜੰਗਲ ਆਬਾਦ ਕਰਨਾ ਸੀ, ਤੇ ਜੰਗਲ ਕਿਹੜਾ ਸੀ? ਅੱਲਾਹੁ ਅਕਬਰ ਕਬੀਰਾ। ਜਦੋਂ ਜਨਾਬ ਥੋੜੇ ਜਹਿ ਵਾਹਵਾ ਹੋ ਗਏ ਨਾਮ, ਵਾਹਵਾ ਜਨਾਬ ਚੱਲਣ ਫਿਰਨ ਵਾਲੇ ਹੋ ਗਏ ਨੇ ਨਾਮ, ਅੱਲਾਹੁ ਅਕਬਰ ਕਬੀਰਾ, ਅੱਲਾ ਪਾਕ ਨੇ ਜਨਾਬ ਇਬਰਾਹੀਮ ਅਲੈਹਿ ਸਲਾਤੁ ਸਲਾਮ ਤੇ ਇੱਕ ਹੋਰ ਇਮਤਿਹਾਨ ਪਾ ਦਿੱਤਾ ਨਾਮ। ਉਹ ਇਮਤਿਹਾਨ ਕਿਹੜਾ ਨਾਮ ਵੀਰਿਆ ਸੁਣੋ ਜ਼ਰਾ ਤਵੱਜੋ ਧਿਆਨ ਦੇ ਨਾਲ। ਅੱਲਾ ਪਾਕ ਫਰਮਾਉਂਦੇ ਨੇ ਐ ਮੇਰਾ ਨਬੀ ਇਬਰਾਹੀਮ, ਮੈਂ ਤੇਰੇ ਕੋਲੋਂ ਇੱਕ ਹੋਰ ਇਮਤਿਹਾਨ ਲੈਣਾ। ਯਾ ਅੱਲਾ ਕਿੰਜ ਦਾ ਇਮਤਿਹਾਨ ਹੈ? 3 ਦਿਨ ਤੱਕ ਰੱਬ ਦੇ ਨਬੀ ਨੂੰ ਖੁਆਬ ਆਉਂਦੀ ਰਹੀ, ਤੇ ਕਿੰਜ ਦੀ ਖੁਆਬ ਆਉਂਦੀ ਰਹੀ ਕਿ ਮੈਂ ਆਪਣੇ ਬੇਟੇ ਦੀ ਗਰਦਨ ਤੇ ਛੁਰੀ ਚਲਾ ਰਿਹਾ ਨਾਮ। ਰੱਬ ਤੀਸਰੇ ਦੇ ਨਾਮ ਅੱਲਾ ਦੇ ਨਬੀ ਜਨਾਬ ਇਬਰਾਹੀਮ ਅਲੈਹਿ ਸਲਾਤੁ ਸਲਾਮ ਐਂ ਜਨਾਬ ਆਪਣੇ ਬੇਟੇ ਨੂੰ ਕੋਲ ਬਿਠਾ ਲੈਂਦੇ ਨੇ। ਉਹ ਕਿਹੜਾ ਬੇਟਾ ਜਿਹਦੇ ਬਾਰੇ ਰੱਬ ਦਾ ਕੁਰਾਨ ਕਹਿੰਦਾ ਫਬਸ਼ਰਨਾਹੁ ਬਿਗੁਲਾਮਿਨ ਹਲੀਮ। ਅੱਲਾਹੁ ਅਕਬਰ ਕਬੀਰਾ। ਅੱਲਾ ਦੇ ਕੁਰਾਨ ਨੇ ਇੰਜ ਨਕਸ਼ਾ ਖਿੱਚਿਆ ਨਾ, ਫਰਮਾਇਆ ਪਲਮਾ ਬਾਲਗਾ ਮਾਹੁ ਸਾਯਾ ਕਾਲਾ ਯਾ ਬੁਨਈਆ ਇੰਨੀ ਆਰਾਮ ਫਿਲ ਮਨਾਮੀ ਅੰਨੀ ਅਜ਼ਬਹੂ ਕਾ ਫੰਜ਼ੁਰ ਮਾਜ਼ਾ ਤਰਾ ਕਾਲਾ ਯਾ ਬਤਫਲ ਮਾ ਤੂੰ ਮਰੂ ਸਤਾ ਜੀ ਤੂੰ ਇਨਸ਼ਾ ਅੱਲਾਹੁ ਮਿਨ ਸਾਬਿਰੀ। ਜਦੋਂ ਜਨਾਬੀ ਇਸਮਾਈਲ ਅਲੈਹਿ ਸਲਾਮ ਚੱਲਣ ਫਿਰਨ ਵਾਲੇ ਹੋ ਗਏ, ਅੱਲਾ ਪਾਕ ਦੇ ਕੰਮ ਵੇਖੋ ਨਾ, ਜਦੋਂ ਜਨਾਬ ਚੱਲਣ ਫਿਰਨ ਯਾਨੀ 13-14 ਸਾਲ ਦੀ ਉਮਰ ਦੇ ਹੋਏ, 13 ਕੁ ਸਾਲ ਦੀ ਉਮਰ ਦੇ ਹੋ ਗਏ, ਆਪਣੇ ਬਾਪ ਦੇ ਨਾਲ ਕੰਮ ਕਾਰ ਕਰਨ ਵਾਲੇ ਹੋ ਗਏ, ਅੱਲਾ ਪਾਕ ਨੇ ਜਨਾਬ ਇਬਰਾਹੀਮ ਅਲੈਹਿ ਸਲਾਮ ਨੂੰ ਇਹ ਜਨਾਬ ਖਾਬ ਦੇ ਅੰਦਰ ਵਿਖਾ ਦਿੱਤਾ ਕਿ ਤੇਰਾ ਬੇਟਾ ਜਿਹੜਾ ਉਹਦੀ ਕੁਰਬਾਨੀ ਮੈਨੂੰ ਚਾਹੀਦੀ ਹੈ। ਤੇ ਬਾਬਾ ਜੀ ਆਪਣੇ ਬੇਟੇ ਨੂੰ ਕਹਿੰਦੇ ਨੇ ਪੁੱਤਰਾ ਮੈਂ ਵੇਖਿਆ ਖਾਬ ਦੇ ਅੰਦਰ ਮੈਂ ਤੈਨੂੰ ਜ਼ਬਾ ਕਰ ਰਿਹਾ। ਬੇਟੇ ਨੇ ਅੱਗੋਂ ਇਹ ਨਹੀਂ ਆਖਿਆ ਬਾਬਾ ਕਿੰਜ ਦੀਆਂ ਗੱਲਾਂ ਕਰਨਾ, ਮੈਂ ਤੇਰੀ ਬੁਢਾਪੇ ਦਾ ਸਹਾਰਾ ਬਣ ਗਿਆ, ਤੇਰੀ ਉਮਰ ਬੁੱਢੜੀ ਹੋ ਗਈ ਹੈ, ਮੈਂ ਤੇਰੀ ਲਾਠੀ ਬਣ ਗਿਆ ਵਾ, ਇਹ ਗੱਲ ਨਹੀਂ ਕੀਤੀ। ਤੇ ਪਤਾ ਕੀ ਆਂਦੇ ਨੇ ਯਾ ਅਬਾ ਤਿਫ ਅਲ ਮਾ ਤੂੰ ਮਰ, ਅੱਬਾ ਜੀ
ਜਿਵੇਂ ਤੁਹਾਨੂੰ ਹੁਕਮ ਮਿਲਿਆ ਨਾ ਇਵੇਂ ਹੀ ਕਰਕੇ ਵਿਖਾ ਦਿਓ ਸਾਤਾ ਜੀ ਦੂਨੀ ਇਨਸ਼ਾਅੱਲਾਹ ਮਿਹਨਤ ਸਾਬਰੀ ਅੱਲਾਹ ਅਕਬਰ ਕਬੀਰਾ ਆਂਦੇ ਨੇ ਬਾਬੋ ਜੀ ਮੈਂ ਇਨਸ਼ਾਅੱਲਾ ਸਬਰ ਕਰਕੇ ਵਿਖਾ ਦਿਆਂਗਾ ਤੁਸੀਂ ਗਰਦਨ ਤੇ ਛੁਰੀ ਚਲਾਓ ਅੱਲਾਹ ਅਕਬਰ ਕਬੀਰਾ ਆਓ ਮੇਰੇ ਵੀਰ ਜ਼ਰਾ ਸੁਣੋ ਤਵੱਜੋ ਧਿਆਨ ਦੇ ਨਾਲ ਇੱਧਰ ਜਨਾਬੀ ਇਬਰਾਹੀਮ ਅਲੈਹਿਸ ਸਲਾਮ ਨੇ ਅੰਮਾ ਜੀ ਹਾਜ਼ਰਾਂ ਨੂੰ ਹੁਕਮ ਦੇ ਦਿੱਤਾ ਮੇਰੇ ਬੇਟੇ ਨੂੰ ਜਲਦੀ ਤਿਆਰ ਕਰ ਦੇਣਾ ਤਿਆਰ ਕਰਕੇ ਬਾਬਾ ਜੀ ਚੱਲ ਪੈ ਨੇ ਨਾਮ ਅੱਲਾਹ ਅਕਬਰ ਕਬੀਰਾ ਜਦੋਂ ਜਨਾਬ ਚੱਲੇ ਨਾਮ ਤੇ ਜਿੱਥੇ ਪਹੁੰਚੇ ਜਿੱਥੇ ਜਾ ਕੇ ਜ਼ਬਾ ਕਰਨਾ ਸੀ ਬੇਟਾ ਪਤਾ ਹੀ ਕੀ ਆਉਂਦਾ ਬੇਟਾ ਅਰਜ਼ ਕਰਦਾ ਅੱਲਾਹ ਤਜ਼ਬਹਨੀ وانت تنظر عسى ان ترحمني فلا تجاهز اربط يدي الى رقبتي اپ فرماندے نے ابو جی تہاڈی عمر وڈیری ہے میں جوانی چڑھ رہا ہاں ابو جی جدو تسی مینوں ذبح کرن لگو گے تہاڈے دل وچ رحم آ جائے گا ابو جی انج کرو نا میرے ہاتھ پیر بن لینا اپنی اکھاں تے بھی پٹی بن لینا اللہ ਅਕਬਰ ਕਬੀਰਾ ਕਿਤੇ ਇਹ ਨਾ ਹੋਵੇ ਜਦੋਂ ਤੁਸੀਂ ਛੁਰੀ ਚਲਾਓ ਤੁਸੀਂ ਮੇਰੇ ਵੱਲ ਵੇਖੋ ਤੇ ਮੈਂ ਤੁਹਾਡੇ ਵੱਲ ਵੇਖਾਂਗਾ ਕਿਤੇ ਤੁਹਾਡੇ ਦਿਲ ਵਿੱਚ ਰਹਿਮ ਨਾ ਜਾਏ ਅੱਲਾ ਦੀ ਨਾ ਫਰਮਾਨੀ ਨਾ ਹੋ ਜਾਏ ਅੱਲਾਹ ਅਕਬਰ ਕਬੀਰਾ ਅਵੀਰਾ ਗੌਰ ਕਰ ਜ਼ਰਾ ਤਵੱਜੋ ਕਰਨਾ ਅੱਲਾ ਦੇ ਨਬੀ ਜਨਾਬੀ ਇਬਰਾਹੀਮ ਅਲੈਹਿਸ ਸਲਾਮ ਐ ਜਨਾਬ ਬੇਟੇ ਨੂੰ ਲੁੱਟਾ ਲਿਆ ਉੱਪਰ ਜਨਾਬ ਛੁਰੀ ਜਨਾਬ ਰੱਖ ਦਿੱਤੀ ਹੈ ਆਸੋ ਗੌਰ ਕਰੀ ਨਾ ਮੇਰੇ ਵੀਰ ਫਲੰਮਾ ادخل يده ليذبحه فلم يهوك المديات حتى نواديا من خلفه جدو آپ نے چھری پکڑی ਅੱਲਾ ਜਾਣਦਾ ਹੈ ਅਸਮਾਨ ਤੇ ਕਹਿਰਾਮ ਮੱਚ ਗਿਆ ਫਰਿਸ਼ਤੇ ਕਹਿੰਦੇ ਨੇ ਯਾ ਅੱਲਾ ਇਸ ਜ਼ਮੀਨ ਤੇ ਤੇਰਾ ਨਾਮ ਲੈਣ ਵਾਲੇ ਹੋਰ ਕੋਈ ਨਹੀਂ ਇੱਕ ਨਬੀ ਕੱਟਣ ਵਾਸਤੇ ਤਿਆਰ ਹੈ ਦੂਸਰਾ ਕਟੀਮਨ ਵਾਸਤੇ ਤਿਆਰ ਹੈ ਅੱਲਾ ਇੱਕ ਨਬੀ ਦੀ ਛੁਰੀ ਓ ਦੂਸਰੇ ਦੀ ਗਰਦਨ ਹੈ ਇਹ ਕੀ ਮਾਮਲਾ ਬਣ ਗਿਆ ਅੱਲਾਹ ਅਕਬਰ ਕਬੀਰਾ ਵੀਰਿਓ ਗੌਰ ਕਰੋ ਤਵੱਜੋ ਕਰੋ ਨਾ ਹਾਲੇ ਜਨਾਬ ਇਬਰਾਹੀਮ ਨਬੀ ਨੇ ਛੁਰੀ ਨਹੀਂ ਚਲਾਈ ਉੱਤੋਂ ਆਵਾਜ਼ ਆ ਗਈ ਕਿਹੜੀ ਆਵਾਜ਼ ਆਈ ਯਾ ਇਬਰਾਹੀਮ ਕਦ ਸਦਕ ਤਰੂਯਾ ਐ ਇਬਰਾਹੀਮ ਤੂੰ ਆਪਣਾ ਖਾਬ ਸੱਚਾ ਕਰ ਵਿਖਾਇਆ ਹੈ ਨਾਮ ਅੱਲਾਹ ਅਕਬਰ ਕਬੀਰਾ ਤੇ ਉਸ ਜਗ੍ਹਾ ਤੇ ਕੀ ਆਇਆ ਫਰਮਾਇਆ ਵਾਪਾ ਦਈ ਨਾ ਬਿਜ਼ਬ ਹਿੰ ਆਜ਼ੀ ਅੱਲਾ ਫਰਮਾਉਂਦੇ ਨੇ ਅਸੀਂ ਜਨਾਬ ਬੜੇ ਖੂਬਸੂਰਤ ਸਿੰਘਾਂ ਵਾਲਾ ਤੇ ਮੋਟੀਆਂ ਮੋਟੀਆਂ ਅੱਖਾਂ ਵਾਲਾ ਸਫੈਦ ਰੰਗ ਦਾ ਇੱਕ ਮੈਂਡਾ ਜ਼ਬਾ ਕਰਵਾ ਦਿੱਤਾ ਅੱਲਾਹ ਅਕਬਰ ਕਬੀਰਾ ਆਓ ਜ਼ਰਾ ਸੁਣੋ ਤਵੱਜੋ ਧਿਆਨ ਦੇ ਨਾਲ ਓਏ ਬੇਟੇ ਨੂੰ ਪਕੜ ਉੱਪਰ ਜ਼ਮੀਨ ਲਟਾ ਲਿਆ ਦੋਵਾਂ ਨੇ ਹੁਕਮ ਓਏ ਰੱਬ ਦਾ ਸੀਨੇ ਨਾਲ ਲਾ ਲਿਆ ਅੱਲਾ ਫਰਮਾਇਆ ਜਿਵੇਂ ਅਮਲ ਕਮਾ ਲਿਆ ਮੰਨਣ ਦੀ ਕਸਰ ਛੱਡੀ ਨਾਈਮ ਓਏ ਹੁਕਮ ਫਰਮਾਇਆ ਮੌਲਾ ਜਿਬਰਾਈਲ ਨੂੰ ਆ ਲੈ ਜਾ ਦੁੰਬਾ ਜਲਦੀ ਪਹੁੰਚ ਖਲੀਲ ਨੂੰ ਓਏ ਦੁੰਬੇ ਨੂੰ ਫੜ ਛੱਡ ਇਸਮਾਈਲ ਨੂੰ ਦਿੱਤੀ ਆਵਾਜ਼ ਅੱਲਾ ਸਾਈਮ ਓਏ ਮੇਰੇ ਖਲੀਲਾ ਕਸਰ ਛੱਡੀ ਨਾ ਕਾਈਆਂ ਜ਼ਿਬਾ ਦੇ ਉੱਤੇ ਤਾਕਤ ਤੂੰ ਪੂਰੀ ਲਾਈਆਂ ਬੱਚੇ ਵੀ ਤੇਰੇ ਕਰਕੇ ਫਿਰ ਸੁਥਰੀ ਵਖਾਈਆਂ
ਸਲਾਮ ਤੌਨ ਹਲਾਈ ਜ਼ਰਾ ਨਈਮ ਤੇ ਅੱਲਾ ਕੀ ਫਰਮਾਉਂਦੇ ਨੇ ਆ ਮੇਰੀ ਆ ਮਰਜ਼ੀ ਤੇਰਾ ਬੱਚਾ ਬਚਾ ਲਿਆ ਆ ਮੇਰੀ ਆ ਮਰਜ਼ੀ ਤੇਰਾ ਬੱਚਾ ਬਚਾ ਲਿਆ ਜ਼ਿਬਾ ਅਜ਼ੀਮ ਉਹਦੀ ਥਾਂ ਤੇ ਕੁਹਾ ਲਿਆ ਐਸੇ ਵੀ ਹੁੰਦੇ ਬੱਚੇ ਉਹ ਪੂਰੇ ਜੱਗ ਨੂੰ ਵਖਾ ਲਿਆ ਉਹ ਦਿੰਦੇ ਹਨ ਕਿਨ ਕਾਤਾਈਮ ਅੱਲਾ ਪਾਕ ਫਰਮਾਉਂਦੇ ਨੇ ਵਫਦਈ ਨਾਉ ਵੀ ਜ਼ਿਬਹਿਨ ਅਜ਼ੀਮ ਵਤਰਕਨਾ ਅਲੈਹਿਮ ਫਿਲ ਆਖਿਰੀਨ ਸਲਾਮੁਨ ਅਲਾ ਇਬਰਾਹੀਮ ਕਜ਼ਾਲਿਕ ਨਜ਼ਿਲ ਮੁਹਸਿਨੀਨ ਇਨਨਾਹੁ ਮਿਨ ਇਬਾਦਿਨਲ ਮੁਮਿਨੀਨ ਅੱਲਾ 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 ਮੇਰੇ ਵੀਰ ਗੌਰ ਕਰਨਾ ਤਵੱਜੋ ਕਰਨਾ ਨਾ ਅੱਜ ਨਾ ਅਸੀਂ ਵੀ ਨੌਜਵਾਨ ਸਾਡੇ ਵੀ ਮੁਆਸ਼ਰੇ ਦੇ ਅੰਦਰ ਨੌਜਵਾਨ ਤੇ ਜਿਵੇਂ ਕੁਰਬਾਨੀਆਂ ਜੇ ਇਹ ਮਾਮਲਾ ਹੋ ਜਾਂਦਾ ਤੇ ਬਾਪ ਕਿਸੇ ਬੇਟੇ ਨੂੰ ਆਂਦਾ ਬੇਟੇ ਨੇ ਗੱਲ ਮੰਨਣੀ ਕੋਈ ਨਹੀਂ ਸੀ ਹੁਣ ਤੇ ਜਨਾਬ ਪਾਣੀ ਦੇਣ ਵਾਸਤੇ ਤਿਆਰ ਨਹੀਂ ਆ ਸੁਣ ਲਓ ਜ਼ਰਾ ਤਵੱਜੋ ਧਿਆਨ ਦੇ ਨਾਲ ਬਾਬਾ ਜੀ ਇਬਰਾਹੀਮ ਨਬੀ ਫਿਰ ਜਨਾਬ ਵਾਪਸ ਮੁਲਕੇ ਸ਼ਾਮ ਦੇ ਅੰਦਰ ਤੇ ਜਨਾਬ ਇਸਮਾਇਲ ਅਲੈਹਿਸ ਸਲਾਮ ਮੱਕੇ ਦੇ ਅੰਦਰ ਹੀ ਫਿਰ ਇੱਕ ਵਕਤ ਆਇਆ ਬਾਬਾ ਜੀ ਇਬਰਾਹੀਮ ਨਬੀ ਦੁਬਾਰਾ ਆਏ ਅੱਲਾ ਨੇ ਹੁਕਮ ਦਿੱਤਾ ਕਿ ਮੇਰਾ ਘਰ ਤਾਮੀਰ ਕਰ ਦਿਓ ਤੇ ਬਾਬਾ ਜੀ ਮਿਸਤਰੀਆਂ ਦਾ ਕੰਮ ਪੈ ਕਰਦੇ ਨੇ ਇਸਮਾਇਲ ਥੱਲੋਂ ਪੱਥਰ ਪੈ ਪਕੜਾਉਂਦੇ ਨੇ ਤੇ ਨਾਲ ਨਾਲ ਜਨਾਬ ਗਾਰਾ ਵੀ ਬਣਾ ਕੇ ਦੇ ਰਹੇ ਨੇ ਇਹ ਨਹੀਂ ਆਖਿਆ ਬਾਬਾ ਜੀ ਕੋਈ ਮਜ਼ਦੂਰ ਰੱਖ ਲਓ ਮੇਰੇ ਕੋਲੋਂ ਕੰਮ ਕੋਈ ਨਹੀਂ ਹੁੰਦਾ ਐਸਾ ਬੁਰਦਬਾਰ ਤਹਮਲ ਮਜ਼ਾਜ ਬੇਟਾ ਨਾਮ ਫਿਰ ਜਨਾਬ ਇੱਕ ਵਕਤ ਆਇਆ ਅੰਮਾ ਜੀ ਹਾਜ਼ਰਾਂ ਨੇ ਵੇਖਿਆ ਇੱਕ ਜਨਾਬ ਘਰ ਦੇ ਵਿੱਚੋਂ ਰਿਸ਼ਤਾ ਵੇਖਿਆ ਤੇ ਲੈ ਲਿਆ ਬੇਟੇ ਨੂੰ ਪੁੱਛਿਆ ਵੀ ਕੋਈ ਨਹੀਂ ਤੇ ਜਨਾਬ ਬੇਟੇ ਨਾਲ ਨਿਕਾਹ ਕਰ ਦਿੱਤਾ ਪਤਾ ਵੀ ਚੱਲਿਆ ਜਿੱਥੇ ਮਾਂ ਬਾਪ ਰਿਸ਼ਤੇ ਕਰਨ ਉੱਥੇ ਆਪਣੀਆਂ ਮਰਜ਼ੀਆਂ ਨਹੀਂ ਕਰਨੀਆਂ ਚਾਹੀਦੀਆਂ ਮਾਂ ਬਾਪ ਦਾ ਹੁਕਮ ਮੰਨਣਾ ਚਾਹੀਦਾ ਨਾਮ ਅੱਲਾਹੁ ਅਕਬਰ ਕਬੀਰਾ ਤੇ ਜਦੋਂ ਜਨਾਬ ਸ਼ਾਦੀ ਹੋ ਗਈ ਤੇ ਅੰਮਾ ਜੀ ਹਾਜ਼ਰਾ ਅੱਲਾ ਕੋਲ ਜਾਣ ਵਾਸਤੇ ਤਿਆਰ ਹੋ ਗਈਆਂ ਯਾਨੀ ਫੌਤ ਹੋ ਗਈਆਂ ਓਏ ਹਾਜ਼ਰਾ ਅੰਮੀ ਇਸਮਾ ਈਲ ਪਿਆਰੇ ਦੀ ਜੁਰਮ ਕਬੀਲੇ ਸ਼ਾਦੀ ਕਰਕੇ ਦੁਲਾਰੇ ਦੀ ਫੌਤ ਹੋ ਗਈ ਵੇਖੀ ਖੁਸ਼ੀ ਨਾ ਕਾਈਆਂ ਮਾਪਿਆਂ ਦੀ ਖੁਸ਼ਬੂ ਅੱਲਾ ਵੱਖਰੀ ਬਣਾਈਆ ਪਰ ਆਉਂਦੀ ਏ ਉਸਨੂੰ ਜਿਹਦੇ ਦਿਮਾਗ ਦੀ ਸਫਾਈ ਆਮ ਮਾਪਿਆਂ ਦੀ ਖੁਸ਼ਬੂ ਅੱਲਾ ਵੱਖਰੀ ਬਣਾਈ ਆਮ ਇੱਧਰ ਜਨਾਬ ਇਬਰਾਹੀਮ ਅਲੈ ਇਸਲਾਮ ਨੂੰ ਇਤਲਾਵਾਂ ਪਹੁੰਚ ਗਈਆਂ ਖਬਰਾਂ ਮਿਲ ਗਈਆਂ ਹਾਜ਼ਰਾ ਫੌਤ ਹੋ ਗਈ ਹੈ ਬਾਬਾ ਜੀ ਇਬਰਾਹੀਮ ਨਬੀ ਅੰਮਾ ਜੀ ਸਾਰਾ ਨੂੰ ਕਹਿੰਦੇ ਨੇ ਨੀ ਸਾਰਾ ਮੈਨੂੰ ਇਜਾਜ਼ਤਾਂ ਦੇ ਨਾਮ ਮੈਨੂੰ ਪਤਾ ਚੱਲਿਆ ਹਾਜ਼ਰਾ ਫੌਤ ਹੋ ਗਈਆਂ ਨੇ ਤੇ ਪਤਾ ਨਾ ਜਿਨ੍ਹਾਂ ਦੇ ਬੇਟੇ ਤੂੰ ਰੋਵਣ ਉਹਨਾਂ ਨੂੰ ਪਤਾ ਹੁੰਦਾ ਅੱਲਾਹੁ ਅਕਬਰ ਕਬੀਰਾ ਇਹ ਬਾਬਾ ਜੀ ਕਹਿੰਦੇ ਨੇ ਮੈਂ ਆਪਣੇ ਬੇਟੇ ਇਸਮਾਇਲ ਨੂੰ ਮੇਲਾਵਾਂ ਨਾਮ ਬਾਬਾ ਜੀ ਨੇ ਤਿਹਾਰੀਆਂ ਕੀਤੀਆਂ ਆਪਣਾ ਜਨਾਬ ਸਫ਼ਰ ਸ਼ੁਰੂ ਕਰ ਦਿੱਤਾ ਅੱਲਾਹੁ ਅਕਬਰ ਕਬੀਰਾ ਜਦੋਂ ਜਨਾਬ ਸਫ਼ਰ ਸ਼ੁਰੂ ਕੀਤਾ ਨਾਮ ਸਫ਼ਰ ਸ਼ੁਰੂ ਕਰਦਿਆਂ ਜਨਾਬ ਮੱਕਿਆ ਪਹੁੰਚਦੇ ਨੇ ਅੱਲਾਹੁ ਅਕਬਰ ਕਬੀਰਾ ਜਦੋਂ ਮੱਕੇ ਆ ਗਏ ਨੇ ਤੇ ਮੱਕੇ ਆ ਕੇ ਜਨਾਬ ਵੇਖਿਆ ਤੇ ਜਨਾਬ ਇਸਮਾਇਲ ਅਲੈ ਸਲਾਮ ਦੇ ਘਰ ਪਹੁੰਚੇ ਤੇ ਬੇਟਾ ਘਰ ਕੋਈ ਨਹੀਂ ਦਾ ਕਿੱਥੇ ਆ ਬੇਟਾ ਜਨਾਬ ਬਾਹਰ ਸ਼ਿਕਾਰ ਨੂੰ ਗਿਆ ਤੇ ਬਾਹਰ ਜਨਾਬ ਆ ਕੇ ਦਰਵਾਜ਼ਾ ਖੜਕਾ ਦਿੱਤਾ ਜਾਂ ਆਵਾਜ਼ ਮਾਰ ਕੇ ਜਨਾਬ ਇਜਾਜ਼ਤਾਂ ਤਲਬ ਕੀਤੀਆਂ ਅੰਮਾ ਜੀ
ਬਾਬਾ ਜੀ ਇਸਮਾਇਲ ਅਲੈਹਿਸ ਸਲਾਮ ਦੀ ਬੀਵੀ ਇਹ ਜਨਾਬ ਘਰ ਦੇ ਅੰਦਰ ਮੌਜੂਦ ਨੇ। ਬਾਬਾ ਜੀ ਇਬਰਾਹੀਮ ਨਬੀ ਬਾਹਰੋਂ ਆਵਾਜ਼ ਦੇ ਕੇ ਪੁੱਛਦੇ ਪਏ ਨੇ, ਬੇਟਾ ਦੱਸੋ ਇਸਮਾਇਲ ਘਰ ਹੈ ਕਿ ਨਹੀਂ ਹੈ? ਇਹ ਜਨਾਬ ਬੀਵੀ ਪਤਾ ਹੀ ਇਹ ਆਂਦੀ ਹੈ, ਬਾਬਾ ਜੀ ਇਸਮਾਇਲ ਤੇ ਪਤਾ ਨਹੀਂ ਕਿੱਥੇ ਗਏ ਹੋਏ ਨੇ, ਘਰ ਕੋਈ ਨਹੀਂ ਹੈ, ਗਏ ਬਾਹਰ ਕਿਤੇ ਸ਼ਿਕਾਰ ਵਾਸਤੇ ਗਏ ਹੋਏ ਨੇ ਨਾਮ। ਅੱਲਾਹ ਅਕਬਰ ਕਬੀਰਾ। ਵੀਰੋ ਸੁਣੋ ਜ਼ਰਾ ਤਵੱਜੋ ਧਿਆਨ ਦੇ ਨਾਲ, ਬਾਬਾ ਜੀ ਪੁੱਛਦੇ ਨੇ ਬੇਟਾ ਇਹ ਤੇ ਦੱਸੋ ਨਾਮ ਤੁਹਾਡੇ ਘਰ ਦੇ ਹਾਲਾਤ ਕੈਸੇ ਨੇ, ਤੇ ਇਹ ਜਿਹੜੀ ਬੀਬੀ ਹੈ ਨਾ, ਇਹ ਬੀਬੀ ਇਹ ਨਸ਼ੁਕਰੀ ਬੀਬੀ ਹੈ, ਅੱਲਾ ਦੀ ਨਾ ਫਰਮਾਨੀ ਕਰਨ ਵਾਲੀ ਬੀਬੀ ਹੈ। ਇਹਨੇ ਨਾ ਸ਼ੁਕਰੀ ਦਾ ਇਜ਼ਹਾਰ ਕੀਤਾ, ਕਹਿੰਦੀ ਵੀ ਬਾਬਾ ਜੀ ਕਿਹੜੀਆਂ ਗੱਲਾਂ ਪੁੱਛਦੇ ਹੋ, ਸਾਡੇ ਘਰ ਦੇ ਹਾਲਾਤ ਤੇ ਬੜੇ ਅਜੀਬੋ ਗਰੀਬ ਨੇ। ਅੱਲਾਹੁ ਅਕਬਰ ਕਬੀਰਾ। ਜੇ ਇਸਮਾਇਲ ਬਾਹਰੋਂ ਕੋਈ ਸ਼ਿਕਾਰ ਲੈ ਕੇ ਆ ਜਾਣ ਫਿਰ ਜਨਾਬ ਸਾਡਾ ਪੇਟ ਭਰ ਜਾਂਦਾ, ਤੇ ਜੇ ਇਸਮਾਇਲ ਜਨਾਬ ਸ਼ਿਕਾਰ ਨਾ ਲੈ ਕੇ ਆਣ ਕਈ ਕਈ ਦਿਨ ਫਾਕਿਆਂ ਵਿੱਚ ਗੁਜ਼ਰ ਜਾਂਦੇ ਨੇ। ਅੱਲਾਹੁ ਅਕਬਰ ਕਬੀਰਾ। ਜਨਾਬ ਇਬਰਾਹੀਮ ਅਲੈਹਿਸ ਸਲਾਮ ਪਤਾ ਹੀ ਕੀ ਆਉਂਦੇ ਨੇ, ਬੇਟਾ ਗੱਲ ਸੁਣ ਲਓ, ਜਦੋਂ ਤੇਰਾ ਖਾਮਦ ਇਸਮਾਇਲ ਘਰ ਆਵੇ ਤੇ ਤੂੰ ਪਤਾ ਹੀ ਕੀ ਕਰਨਾ, ਇੱਕ ਤੇ ਮੇਰਾ ਸਲਾਮ ਕਹਿਣਾ ਹੈ, ਦੂਸਰਾ ਮੇਰਾ ਪੈਗਾਮ ਦੇ ਦੇਣਾ। ਪੈਗਾਮ ਕੀ ਦੇਣਾ? ਕਹਿੰਦੇ ਨੇ ਵੀ ਆ ਜਿਹੜੇ ਦਰਵਾਜ਼ੇ ਦੀ ਚਗਾਟ ਲਗਾ ਦਿੱਤੀ ਹੈ, ਇੱਧਰ ਦਰਵਾਜ਼ੇ ਦੀ ਚਗਾਟ ਵਿੰਗੀ ਲੱਗੀ ਹੈ, ਮੇਰੇ ਆਉਣ ਤੋਂ ਪਹਿਲੇ ਚੁਗਾਟ ਸਿੱਧੀ ਹੋਣੀ ਚਾਹੀਦੀ ਹੈ। ਅੱਲਾਹ ਅਕਬਰ ਕਬੀਰਾ। ਅੱਲਾ ਅੱਲਾ ਮੇਰੇ ਵੀਰ ਗੌਰ ਕਰੀ ਨਾਮ। ਆ ਜਨਾਬ ਜਦੋਂ ਜਨਾਬ ਇਸਮਾਇਲ ਅਲੈ ਸਲਾਮ ਜਨਾਬ ਘਰ ਤਸ਼ਰੀਫ ਲੈ ਕੇ ਆਪਣੇ ਜਨਾਬ ਬਾਜ਼ਾਰ ਦੇ ਵਿੱਚੋਂ ਆਪਣੇ ਘਰ ਵੱਲ ਮੁੜੇ ਨਾਮ, ਤੇ ਬਾਪ ਦੀ ਖੁਸ਼ਬੂ ਆਣੀ ਸ਼ੁਰੂ ਹੋ ਗਈ, ਬਾਪ ਦੀ ਖੁਸ਼ਬੂ ਆਣੀ ਸ਼ੁਰੂ ਹੋ ਗਈ। ਫਲੰਮਾ ਜਾ ਇਸਮਾਇਲੂ ਕਅੰਨਹੁ ਅਨਸਾ ਸ਼ਈਆ। ਇਸਮਾਇਲ ਨੂੰ ਬਾਬੇ ਦੀਆਂ ਖੁਸ਼ਬੂਆਂ ਆਉਣੀਆਂ ਸ਼ੁਰੂ ਹੋ ਗਈਆਂ। ਅੱਲਾਹੁ ਅਕਬਰ ਕਬੀਰਾ। ਘਰ ਦੇ ਅੰਦਰ ਆਏ ਨਾਮ, ਆਪਣੀ ਬੀਵੀ ਨੂੰ ਪੁੱਛਦੇ ਨੇ, ਨੀ ਅੱਲਾ ਵਾਲੀਏ ਦੱਸ ਕੋਈ ਘਰ ਦੇ ਵਿੱਚ ਜੀ ਆਇਆ ਸੀ ਕਿ ਨਹੀਂ ਆਇਆ? ਇਹ ਜਨਾਬ ਪਤਾ ਹੀ ਕੀ ਆਉਂਦੀ ਹੈ, ਆਉਂਦੀ ਹਾਂ ਹਾਂ ਇੱਕ ਬਾਬਾ ਜੀ ਆਏ ਸਨ, ਉਹਦੀ ਦਾੜੀ ਲਾਲ ਸੀ, ਇਸ ਇਸ ਤਰ੍ਹਾਂ ਦੇ ਬਜ਼ੁਰਗ ਸਨ। ਅੱਲਾਹੁ ਅਕਬਰ ਕਬੀਰਾ। ਤੁਹਾਡਾ ਪੁੱਛਦੇ ਸੀ, ਮੈਂ ਉਹਨਾਂ ਨੂੰ ਕਿਹਾ ਬਾਹਰ ਸ਼ਿਕਾਰ ਵਾਸਤੇ ਗਏ ਨੇ, ਅਤੇ ਉਹਨਾਂ ਨੇ ਘਰ ਦੇ ਹਾਲਾਤ ਵੀ ਪੁੱਛੇ ਨੇ, ਤੇ ਮੈਂ ਆਖਿਆ ਸਾਡੇ ਘਰ ਦੇ ਹਾਲਾਤ ਤੇ ਬਿਲਕੁਲ ਬੇਕਾਰ ਨੇ, ਜੇ ਇਸਮਾਇਲ ਨੂੰ ਸ਼ਿਕਾਰ ਮਿਲ ਜਾ ਸਾਡਾ ਜਨਾਬ ਪੇਟ ਭਰ ਜਾਂਦੇ ਨੇ, ਜੇ ਸ਼ਿਕਾਰ ਨਾ ਮਿਲੇ ਤੇ ਅਸੀਂ ਕਈ ਕਈ ਦਿਨ ਫਾਕਿਆਂ ਵਿੱਚ ਗੁਜ਼ਾਰ ਦਿੰਦੇ ਆ। ਤੁਹਾਨੂੰ ਪੈਗਾਮ ਦੇ ਗਏ ਨੇ, ਨਾਲ ਸਲਾਮ ਕਹਿੰਦੇ ਸੀ, ਤੇ ਨਾਲ ਕਹਿੰਦੇ ਸੀ ਜਦੋਂ ਮੈਂ ਦੁਬਾਰਾ ਆਵਾਂ ਆ ਦਰਵਾਜ਼ੇ ਦੀ ਚੁਗਾਟ ਵਿੰਗੀ ਲੱਗੀ ਇਹਨੂੰ ਬਦਲ ਦੇਵੇ। ਅੱਲਾਹੁ ਅਕਬਰ ਕਬੀਰਾ। ਤੇ ਬਾਬਾ ਜੀ ਸ਼ਮਸ਼ਾਮ ਰਹਿਮਤੁੱਲਾ ਅਲੈਹ ਬੜੀ ਕਮਾਲ ਗੱਲ ਕਰਦੇ ਨੇ, ਫਰਮਾਉਂਦੇ ਨੇ ਹਜ਼ਰਤ ਖਲੀਲ ਕਿਧਰੇ ਸਾਲ ਛਮਾਈ ਵੇਖਦੇ ਆ ਕੇ ਆਪਣੇ ਪੁੱਤਰ ਦੇ ਤਾਈ, ਉਹ ਇੱਕ ਵਾਰੀ ਆਏ ਇਸਮਾਇਲ ਘਰ ਨਾਈ, ਮਾਰੀ ਆਵਾਜ਼ ਪੁੱਤਰ ਤਾਈ, ਉਹ ਨਹੀਂ ਗਾ ਘਰ ਅੱਗੋਂ ਆਇਆ ਜਵਾਬ ਸੀ, ਉਹ ਨਹੀਂ ਗਾ ਘਰ ਅੱਗੋਂ ਆਇਆ ਜਵਾਬ ਸੀ, ਤਾਂ ਹਜ਼ਰਤ ਖਲੀਲ ਅੱਗੋਂ ਕੀਤਾ ਖਿਤਾਬ ਸੀ, ਗਹਿਣੇ ਕਿੱਧਰ ਦਿਲ ਹੋਇਆ ਬੇਤਾਬ ਸੀ, ਉਹ ਦਿੰਦੀ ਜਵਾਬ ਹਜ਼ਰਤ ਤਾਈ, ਰੋਜ਼ੀ ਕਮਾਵਨ ਕਿੱਧਰੇ ਓਏ ਬਾਹਰ ਗਿਆ ਏ, ਅੱਗੋਂ ਨਹੀਂ ਪਤਾ ਕਿੱਧਰ ਫਿਰਦਾ ਪਿਆ ਏ, ਤਾਂ ਹਜ਼ਰਤ ਫਰਮਾਇਆ ਤੁਸਾਂ ਦਾ ਹਾਲ ਕਿਆ ਏ, ਸੌਖੇ ਕਿ ਔਖੇ ਦੱਸੀ ਜਾਈ। ਇਹ ਬੀਬੀ ਪਤਾ ਹੀ ਕੀ ਆਉਂਦੀ ਹੈ, ਆਂਦੀ ਬਾਬਾ ਜੀ ਸਾਡੇ ਘਰ ਦੇ ਹਾਲਾਤ ਤੇ ਬੜੇ ਅਜੀਬੋ ਗਰੀਬ ਨੇ, ਆਂਦੀ ਏ ਨੋ ਪਤਾ ਹੀ ਕੀ ਆਉਂਦੀ ਏ, ਨੋ ਨੇ ਕਿਹਾ ਬਾਬਾ ਹਾਲ ਨਹੀਂ ਚੱਜਦਾ, ਨਿੱਤ ਕਨਾਲੇ ਨਾਲ ਠੂਠਾਂ ਪਿਆ ਵੱਜਦਾ, ਉਹ ਕਦੀ ਮਿਲ ਜਾਏ ਸ਼ਿਕਾਰ ਸਾਡਾ ਪੇਟ ਹੈ ਰੱਜਦਾ, ਨਹੀਂ ਤੇ ਪਾਕੇ ਤੇ ਪਾਕਾਂ ਸਾਡੇ
تائیں اللہ اکبر کبیرہ جناب اسماعیل علیہ السلام نے جدو جناب بابے دیاں گلاں سنیاں آپ فرماندے نے میرے واسطے کی پیغام دے کے گئے نے تینوں کی کہہ کے گئے نے تے پتہ ہی کی آندی ہے آندی ہے تواڈے واسطے پیغام ہے کہ او کہندے سی آ جڑے دروازے دی چگانٹ لگائی ہے اینوں بدل دینا ہے نام اللہ اکبر کبیرہ تے جناب اسماعیل علیہ السلام پتہ ہی کی آندے نے بنگی چگانٹ کہہ کے حکم لگا گئے ونگی چگانٹ کہہ کے حکم لگا گئے بوا خراب ہے جے بدل دیو فرما گئے تو ہی چگانٹ تینوں کروں کڈا گئے نکل جا اکھیں دسی نائیم اینیا کیا میں نو سمجھا لوں گا بابے نے حکم دتا ہے پتر نے حکم تسلیم کر دیا اپنی بیوی نو طلاق دے چھڈی پھر جناب ایک ہور نکاح کیتا اللہ اکبر کبیرہ تے بابا جی ابراہیم نبی دا پھر دل کر پیا میں پتر نو ملاواں دوبارہ جناب شام تو چلے مکے پہنچے نام تے جدو جناب مکے آئے نام اے جناب پھر اسی طرح جناب اپنا دروازہ کھڑکٹایا دروازہ جدو کھڑکایا نام اندر جناب جڑی بی بی اے تے بڑی شاکر تے صابر بی بی اے جڑی اللہ رسول دی فرما بردار بی بی اے اپنے خامن دی جناب تابع دار بی بی نام اے جناب نے آ کے دروازہ کھڑکا کھلیا خود دروازہ کھولیا تے بابا جی نو کہن لگے بابا جی کتوں تشریف لے کے آئے ہو آؤ تسی بیٹھو میں تانوں پانی پلاواں کھانا کھاؤ نام بابا جی ابراہیم نبی آندے نے بیٹا مینو جانستا نہیں تسی یہ دسو نام تہاڈے گھر دے حالات کیسے نے کیویں تہاڈی گزر بسر ہو رہی ہے اے بی بی نے پتہ ہی کیا کہ نخ نو بے خیرین وساتن واسنات علی اللہ آندی بڑے اچھے گزر بسر ساڈی ہو رہے نے الحمدللہ اللہ پاک دیاں بڑیاں نعمتاں نے نام ساڈے تے بڑے کرم نوازیاں نے میرے رب دیاں اللہ اکبر کبیرہ جدوں بابے نے نو دے شکرانے والے جملے سنے تے بابا پتہ ہی کیاں دا بیٹا دسو کھاندے کی جے تے پیندے کی جے آندیاں نے زمزم پی لوی دا تے گوشت کا چھڈی دا اللہ دا شکریہ دا کر چھڈی دا اللہ اکبر کبیرہ تے این جناب بابا جی ابراہیم نبی نے دعا والے ہاتھ جھکے پتہ نہ جدو جناب نوواں بیٹیاں والے کم کرن اوے بڈھے سہرے نو جناب اچھے طریقے دے نال رکھن بابے دے کپڑے تھو کے انہاں نو استری کر کے بابے نو صاف سترا جناب کر کے بٹھا دین روٹی پانی جناب اگے رکھن تے ساڈے پنڈ دے ماحول دے مطابق تے جے نو حکا بخا کے وی کول رکھے تے دسو پھر بابے نے دعاواں کرنیاں نے کہ نہیں کرنیاں بابے نے جناب دعا والے ہاتھ چک لے تے دعا کیویں کیتی ہے اللہم بارک لہم فی اللحم والمائم یا اللہ انہاں دے پانی تے گوشت دے وچ برکتاں پا دے اللہ اکبر کبیرہ بابا جی چلے گئے نام پچھو جناب ابراہیم اسماعیل علیہ السلام آئے تے جدو جناب آئے نام آئے گھر دے اندر پہنچے نام تے اسماعیل نو پھر خوشبو آئیاں آ فرماندے نے حل آتا کم من آخد دسو کوئی آیا سی تے اے جناب جڑی اچھی بیوی سی عرض کر دی ہے میرے سر دے تاج ایک بڑا خوبصورت بابا آیا سی اونے میرے نال بڑیاں اچھیاں اچھیاں گلاں کیتیاں ساڈے گھر دے حالات وی پچھے نے نام اللہ اکبر کبیرہ تے کہندے نے دس کوئی حکم دے گیا ہون کوئی تیرے نال گل بات کر گیا ہون اے بی بی پتہ ہی کی آن دی ہے آن دی ایک تے توانو سلام کہن دے سی دوسرا کہن دے سی جدوں میں دوبارہ یعنی آ تیرے گھر دی چگاٹ بڑی بہترین لگی ہے اینو ہلانا بھی نہیں اینو توڑنا بھی نہیں اینو بدلنا بھی نہیں اللہ اکبر کبیرہ یا فرمان دے نے اللہ والیے او میرے ابو جان سان رب دے خلیل سان تا ہور نکاح کیتا رب دے پیارے ایک مدت تو بعد پھرے بابا جی نے مارے جا کے ویکھا پوتے اوے پوت پیارے ماری آواز بیٹے تائیں اللہ اکبر کبیرہ اوے بوے کھلو کے بیٹا بیٹا پکاریا آواز محبت گھر پہنچی پیاریاں
ਸ਼ਿਕਾਰ ਨੂੰ ਗਏ ਹਜ਼ਰਤ ਬੀਵੀ ਪੁਕਾਰਿਆ ਤੁਸੀਂ ਰੱਖੋ ਤਸ਼ਰੀਫ ਆਮਨ ਤਾਈ ਅੱਲਾਹੁ ਅਕਬਰ ਕਬੀਰਾਮ ਓਏ ਘਰ ਦਾ ਹਾਲ ਜਦੋਂ ਹਜ਼ਰਤ ਪੁਛਾਇਆ ਬੜਾ ਹੈ ਚੰਗਾ ਬੀਬੀ ਆਖ ਸੁਣਾਇਆ ਰੱਬ ਦਾ ਸ਼ੁਕਰ ਉਹਦਾ ਕਰਮ ਸਵਾਇਆ ਕੋਈ ਤਕਲੀਫ ਸਾਨੂੰ ਨਹੀਂ ਆਂਦੀ ਬਾਬਾ ਜੀ ਅੱਲਾ ਦੀਆਂ ਬੜੀਆਂ ਕਰਮ ਨਵਾਜ਼ੀਆਂ ਨੇ ਬਾਬਾ ਜੀ ਆਉਂਦੇ ਨੇ ਕਿੰਜ ਦੀਆਂ ਕਰਮ ਨਵਾਜ਼ੀਆਂ ਨੇ ਇਹ ਬੀਬੀ ਪਤਾ ਕੀ ਆਉਂਦੀ ਹੈ ਆਂਦੀ ਹਜ਼ਰਤ ਜੀ ਲੋਕੀ ਤੇ ਦਾਣੇ ਖਾਂਦੇ ਨੇ ਅਸੀਂ ਗੋਸ਼ਤ ਖਾਂਦੇ ਆਮ ਪਤਾ ਕੀ ਆਉਂਦੀ ਹੈ ਲੋਕੀ ਖਾਵਨ ਅਨਾਜ ਅਸੀਂ ਗੋਸ਼ਤ ਉਡਾਵਦੇ ਰੱਬ ਦੇ ਇਹਸਾਨ ਗਿਣਤੀ ਵਿੱਚ ਨਹੀਂ ਆਮਦੇ ਓਏ ਪੜ੍ਹਦੇ ਨਮਾਜ਼ਾਂ ਸਜਦੇ ਕਿਉਂ ਜੀ ਕੀ ਪੜ੍ਹਦੇ ਨੇ ਅਸੀਂ ਪੜ੍ਹਦੇ ਨਹੀਂ ਤੇ ਤਾਂ ਜਨਾਬ ਅਸੀਂ ਤੰਗ ਆ ਆਏ ਦਿਨ ਤੰਗ ਵਮਨ ਆਰਾਜ਼ਾ ਅਨ ਜ਼ਿਕਰੀ ਫਇਨਾ ਲਹੂ ਮਾਇਸ਼ਤਨ ਜ਼ਨਕਾ ਅੱਲਾ ਫਰਮਾਉਂਦੇ ਨੇ ਜਿਹੜੇ ਮੇਰੇ ਜ਼ਿਕਰ ਤੋਂ ਮੂੰਹ ਮੋੜਦੇ ਨੇ ਅਸੀਂ ਉਹਨਾਂ ਨੂੰ ਐਵੇਂ ਤੰਗ ਕਰਨੇ ਹਾਂਜੀ ਫਰਮਾਉਂਦੀਆਂ ਨੇ ਪੜ੍ਹਦੇ ਨਮਾਜ਼ਾਂ ਸਜਦੇ ਸੀਸ ਜੁਕਾਮ ਦੇ ਬੜਾ ਇਹਸਾਨ ਅੱਲਾ ਸਾਈਂ ਓਏ ਗੱਲਾਂ ਬਾਤਾਂ ਕਰਕੇ ਤੁਰਿਆ ਪਰਾਮ ਨਾਮ ਮੇਰਾ ਸਲਾਮ ਇਸਮਾਮ ਈਲ ਨੂੰ ਪਹੁੰਚਾਮ ਨਾਮ ਅੱਖ ਨਾ ਹੁਣ ਨਾਮ ਚੁਗਾਠ ਹਲਾਮ ਨਾਮ ਚੰਗਾ ਹੈ ਬੂਆ ਵਿੰਗਾ ਨਾਈ ਅੱਲਾ ਕੋਲੋਂ ਦੁਆ ਅੱਲਾ ਜੋ ਸੁਣਿਆ ਸੁਣਾਇਆ ਅੱਲਾ ਅਮਲ ਸਮੇਂ ਦੀ ਤੋਫੀਕ ਅਤਾ ਫਰਮਾਏ ਔਰ ਅੱਲਾ ਰੱਬੁਲ ਆਲਮੀਨ ਸਾਨੂੰ ਸਾਰਿਆਂ ਨੂੰ ਆਪਣੇ ਆਪਣੇ ਵਾਲਦੈਨ ਦੀ ਫਰਮਾ ਬਰਦਾਰੀ ਔਰ ਇੱਜ਼ਤ ਕਰਨ ਦੀ ਅੱਲਾ ਤੋਫੀਕ ਅਤਾ ਫਰਮਾਏ ਔਰ ਜਿਨ੍ਹਾਂ ਦੇ ਵਾਲਦੈਨ ਟੁਰ ਗਏ ਨੇ ਅੱਲਾ ਸਾਨੂੰ ਉਹਨਾਂ ਵਾਸਤੇ ਪੰਜ ਵਕਤ ਦੀ ਨਮਾਜ਼ ਪੜ੍ਹ ਕੇ ਜ਼ਿਆਦਾ ਤੋਂ ਜ਼ਿਆਦਾ ਬਖਸ਼ਿਸ਼ ਦੀਆਂ ਦੁਆਵਾਂ ਕਰਨ ਦੀ ਤੋਫੀਕ ਅਤਾ ਫਰਮਾਏ।